ਦੇ ਅਰਬਨ ਡਿਜ਼ਾਈਨ ਦੇ ਲਈ ਪੂਰੀ ਦੇਸ਼ ਤੇ ਦੁਨੀਆ 'ਚ ਜਾਣੇ ਜਾਂਦੇ ਚੰਡੀਗੜ੍ਹ 'ਚ। ਅੱਜ ਅਸੀਂ ਲੈ ਕੇ ਆਏ ਹਾਂ ਸੜਕ ਸੁਰੱਖਿਆ ਨਾਲ ਜੁੜੀ ਅਵੇਅਰਨੈਸ, ਇਨਫੋਰਮੇਸ਼ਨ ਤੇ ਡਿਸਕਸ਼ਨ ਦਾ ਸਭ ਤੋਂ ਵੱਡਾ ਮੰਚ, ਸੜਕ ਸੁਰੱਖਿਆ ਅਭਿਆਨ 2024 ਸੰਵੇਦਨਾ ਦਾ ਸਫ਼ਰ। ਤੇ ਇਸ ਮੁਹਿੰਮ ਦੇ ਨੌਲੇਜ ਪਾਰਟਨਰਸ ਨੇ ਸੇਵ ਲਾਈਫ ਫਾਊਂਡੇਸ਼ਨ। ਇਸ ਮੁਹਿੰਮ 'ਚ ਅਸੀਂ ਗੱਲ ਕਰਾਂਗੇ ਸਮਾਨ, ਸੰਯਮ, ਸਹਿਯੋਗ ਤੇ ਸੁਰੱਖਿਆ ਦੀ। ਟ੍ਰੈਫਿਕ ਰੂਲਸ ਦੀ ਪਾਲਣਾ ਤੇ ਸਮਾਨ ਕਿਵੇਂ ਕੀਤਾ ਜਾਏ, ਡਰਾਈਵਿੰਗ ਦੇ ਦੌਰਾਨ ਕਿੰਨਾ ਸਾਵਧਾਨੀਆਂ ਦਾ ਇਸਤੇਮਾਲ ਕੀਤਾ ਜਾਏ, ਇਹੋ ਜਿਹੇ ਕਈ ਪਹਿਲੂਆਂ ਤੇ ਜਵਾਬ ਜਾਣਨ ਦੇ ਲਈ ਤੇ ਗੱਲਬਾਤ ਕਰਨ ਲਈ ਅਸੀਂ ਅੱਗੇ ਵਧਾਂਗੇ ਆਪਣੇ ਫਸਟ ਪੈਨਲ ਡਿਸਕਸ਼ਨ ਦੇ ਲਈ, ਤੇ ਜਿਸ ਦਾ ਨਾਮ ਹੈ ਆਰ ਰੋਡ ਆਰ ਰਿਸਪੋਂਸਿਬਿਲਿਟੀ। ਤੇ ਇਸ ਪੈਨਲ ਡਿਸਕਸ਼ਨ 'ਚ ਗੱਲਬਾਤ ਕਰਨ ਲਈ ਮੈਂ ਹੁਣ ਆਪਣੇ ਕੁਲੀਗਸ ਗੌਰਵ ਸ਼ੁਕਲਾ ਤੇ ਵਿਜੇਵਾਲ ਬਰਾੜ ਨੂੰ ਮੰਚ ਤੇ ਬੁਲਾਉਣਾ ਚਾਹਾਂਗੀ। I would like to invite Kamaljit Soi, Member, National Road Council, Dr. Aman Batish, Neurosurgeon, sir, bahut bahut swagat hai tada, Harman Sidhu, NGO, Arrive Safe, Road Accident Victim. So we request you to please join us on the stage. Please give a big round of applause for our respected panelists. Over to Gaurav. ਸ਼ੁਕਰੀਆ ਸਰ, ਸ਼ੁਕਰੀਆ। ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸੜਕ ਸੁਰੱਖਿਆ ਅਭਿਆਨ 2024, ਸੜਕ ਦੇ ਉੱਤੇ ਆਪਾਂ ਸਾਰੇ ਨਿਕਲਦੇ ਹਾਂ, ਕੋਈ ਰੋਡ ਦੇ ਉੱਤੇ ਆਪਣੀ ਕਾਰ ਦੇ ਜ਼ਰੀਏ, ਕੋਈ ਟੂ ਵੀਲਰ ਦੇ ਜ਼ਰੀਏ, ਕੋਈ ਪਬਲਿਕ ਟਰਾਂਸਪੋਰਟ ਦੇ ਜ਼ਰੀਏ, ਕੋਈ ਬਾਈਸਾਈਕਲ ਚਲਾਉਂਦਾ, ਖਾਸ ਤੌਰ ਤੇ ਚੰਡੀਗੜ੍ਹ ਦਾ ਮੈਂ ਜ਼ਿਕਰ ਕਰਾਂ, ਤੇ ਕੋਈ ਪੈਦਲ ਵੀ ਸੜਕ ਦੇ ਉੱਤੇ ਨਿਕਲਦਾ। ਇਸ ਸੈਗਮੈਂਟ ਨੂੰ ਅਸੀਂ ਇੱਕ ਨਾਮ ਦੇਣ ਦੀ ਕੋਸ਼ਿਸ਼ ਕੀਤੀ, ਆਰ ਰੋਡ ਆਰ ਰਿਸਪੋਂਸਿਬਿਲਿਟੀ। ਤਾਂ ਸਿੱਧਾ ਜਿਹਾ ਮਤਲਬ ਇਹ ਹੈ ਕਿ ਜਦੋਂ ਅਸੀਂ ਰੋਡ ਦੇ ਉੱਪਰ ਨਿਕਲ ਰਹੇ ਹਾਂ, ਅਸੀਂ ਚਾਹੇ ਪੈਦਲ ਨਿਕਲੀਏ, ਚਾਹੇ ਅਸੀਂ ਕਿਸੇ ਵਹੀਕਲ ਦੇ ਉੱਪਰ ਹੋਈਏ, ਤਾਂ ਸਾਡੀ ਜ਼ਿੰਮੇਵਾਰੀ ਇੱਕ ਹੈ। ਤਾਂ ਉਸ ਜ਼ਿੰਮੇਵਾਰੀ ਨੂੰ ਅਸੀਂ ਕਿੰਨਾ ਨਿਭਾ ਰਹੇ ਹਾਂ, ਔਰ ਜਿਹੜੇ ਨਹੀਂ ਨਿਭਾ ਰਹੇ ਉਹਨਾਂ ਦੀ ਵਜ੍ਹਾ ਦੇ ਨਾਲ ਕੀ ਦਿੱਕਤਾਂ ਆ ਰਹੀਆਂ ਨੇ। ਇਹ ਮੈਸੇਜ ਪਹੁੰਚਣ ਦੀ ਔਰ ਪਹੁੰਚਾਉਣ ਦੀ ਕੋਸ਼ਿਸ਼ ਵੀ ਇਸ ਕਰਕੇ ਹੈ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਹਰ ਸਾਲ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਨਾਂ ਇਸ ਵਜ੍ਹਾ ਦੇ ਨਾਲ ਚਲੀਆਂ ਜਾਂਦੀਆਂ ਨੇ
ਕਿਉਂਕਿ ਕੁਝ ਲੋਕ ਆਪਣੀ ਰਿਸਪੋਂਸਿਬਿਲਿਟੀ ਨੂੰ ਨਹੀਂ ਸਮਝਦੇ। ਤਾਂ ਸਾਡਾ ਸੜਕ ਸੁਰੱਖਿਆ ਅਭਿਆਨ ਇਸੀ ਗੱਲ ਨੂੰ ਸਮਰਪਿਤ ਔਰ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਤੱਕ ਮੈਸੇਜ ਪਹੁੰਚੇ, ਜਿਹੜੇ ਸ਼ਾਇਦ ਸਮਝਦੇ ਨੇ ਜਾਂ ਜਿਹਨਾਂ ਨੂੰ ਲੱਗਦਾ ਕਿ ਨਹੀਂ ਕੋਈ ਗੱਲ ਨਹੀਂ, ਪਰ ਉਹ ਕਿਸ ਦੀ ਜਾਨ ਦੇ ਉੱਤੇ ਭਾਰੀ ਪੈ ਜਾਂਦਾ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਸਾਰੇ ਮਹਿਮਾਨਾਂ ਦਾ, ਬਹੁਤ ਬਹੁਤ ਸਵਾਗਤ ਹੈ ਹਰਮਨ ਜੀ ਤੁਹਾਡਾ, ਸੋਹੀ ਸਾਹਿਬ ਤੁਹਾਡਾ, ਡਾਕਟਰ ਸਾਹਿਬ ਤੁਹਾਡਾ। ਮੈਂ ਸ਼ੁਰੂਆਤ ਹਰਮਨ ਜੀ ਤੁਹਾਡੇ ਤੋਂ ਕਰਦਾ ਕਿਉਂਕਿ ਰੋਡ ਸੇਫਟੀ ਦਾ ਅਸੀਂ ਜ਼ਿਕਰ ਕਰ ਲਿਆ, ਮੇਰੇ ਸਹਿਯੋਗੀ ਵਿਜੇਪਾਲ ਬਰਾੜ ਸਾਡੇ ਨਾਲ ਨੇ। ਕਿੰਨੀ ਰਿਸਪੋਂਸਿਬਿਲਿਟੀ ਜਦੋਂ ਅਸੀਂ ਰੋਡ ਦੇ ਉੱਤੇ ਨਿਕਲਦੇ ਹਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦੀ ਹੈ ਕਿ ਵਾਕਈ ਹੀ ਖੁਦ ਨੂੰ ਬਚਾਉਣਾ ਰਿਸਪੋਂਸਿਬਿਲਿਟੀ ਹੈ ਰੋਡ ਦੇ ਉੱਤੇ, ਜਾਂ ਦੂਜਿਆਂ ਬਾਰੇ ਸੋਚਣਾ ਵੀ ਇੱਕ ਰੋਡ ਦੇ ਉੱਤੇ, ਚਾਹੇ ਕੋਈ ਪੈਦਲ ਹੋਵੇ ਜਾਂ ਕੋਈ ਵਹੀਕਲ ਦੇ ਉੱਤੇ, ਉਸਦੀ ਰਿਸਪੋਂਸਿਬਿਲਿਟੀ ਹੁੰਦੀ ਹੈ। ਮੈਂ ਇਸ ਪੁਆਇੰਟ ਤੋਂ ਅੱਜ ਸ਼ੁਰੂਆਤ ਕਰਦਾ। ਨੰਬਰ ਇੱਕ ਤੇ ਤਾਂ ਇਹ ਹੁੰਦਾ ਕਿ ਬੰਦੇ ਨੂੰ ਹੁੰਦਾ ਵੀ ਇਹ ਜਿਹੜੀ ਪ੍ਰੋਬਲਮ ਹੈ ਸੜਕ ਹਾਦਸਾ ਜੀ ਮੇਰੇ ਨਾਲ ਹੋ ਹੀ ਨਹੀਂ ਸਕਦਾ, ਇਹ ਦੂਜੇ ਦੀ ਸਮੱਸਿਆ ਮੇਰੀ ਨਹੀਂ ਹੈਗੀ। ਸੋ ਇੱਕ ਜਨਰਲ ਪਰਸੈਪਸ਼ਨ ਹੈ, ਇੰਟਰਸਟਿੰਗ ਹੈ। ਮਤਲਬ ਆਪਾਂ ਘਰ ਤੋਂ ਨਿਕਲਦੇ ਆਪਾਂ ਨੂੰ ਲੱਗਦਾ ਕਿ ਜੇ ਕੋਈ ਰੋਡ ਐਕਸੀਡੈਂਟ ਹੋ ਗਿਆ ਤਾਂ ਉਹ ਕਿਸੇ ਨਾਲ ਹੋ ਸਕਦਾ, ਮੇਰੇ ਨਾਲ ਹੋਣਾ, ਮੇਰੇ ਨਾਲ ਨਹੀਂ ਹੋਣਾ। ਮੈਂ ਤਾਂ ਪਿਛਲੇ 15-20 ਸਾਲਾਂ ਤੋਂ ਘੁੰਮ ਰਿਹਾ, ਅੱਜ ਤੱਕ ਤਾਂ ਹੋਇਆ ਨਹੀਂ। ਸੋ ਦੈਟਸ ਇਜ਼ ਜਨਰਲ ਅੰਡਰਸਟੈਂਡਿੰਗ। ਤੇ ਦੂਜਾ ਇਹ ਹੈ ਕਿ ਬਈ ਆਪਾਂ ਨੂੰ ਨੇਚਰ ਨੇ ਜਿਵੇਂ ਬਣਾਇਆ ਨਾ, ਉਹ ਆਪਾਂ ਨੂੰ ਪੈਦਲ ਚੱਲਣ ਲਈ ਬਣਾਇਆ। ਸੋ ਤੁਸੀਂ ਪੈਡੈਸਟ੍ਰੀਅਨ ਦੀ ਗੱਲ ਕਰ ਰਹੇ ਹਾਂ ਜੀ, ਸਭ ਤੋਂ ਔਖਾ ਜਿਹੜਾ ਇਸ ਵੇਲੇ ਹੈਗਾ ਉਹ ਪੈਦਲ ਚੱਲਣ ਵਾਲਾ ਹੀ ਹੈ, ਜੇ ਆਪਾਂ ਅਰਬਨ ਐਨਵਾਇਰਮੈਂਟ ਦੀ ਗੱਲ ਕਰੀਏ। ਬਿਲਕੁਲ। ਸੋ ਚੰਡੀਗੜ੍ਹ ਜਿਸ ਵੇਲੇ ਬਣਾਇਆ ਗਿਆ ਸੀ ਦ ਸਿਟੀ ਬਿਊਟੀਫੁਲ, ਇਹਦੇ ਵਿੱਚ ਬਿਊਟੀ ਇਹੀ ਸੀ ਕਿ ਜੇ ਤੁਸੀਂ ਸੈਕਟਰ ਆ ਜਿਹੜਾ ਇੱਕ ਡਿਜ਼ਾਈਨਡ ਹੈ 1200 ਮੀਟਰ ਬਾਈ 800 ਮੀਟਰ, ਉਹਦੇ ਅੰਦਰ ਤੁਹਾਨੂੰ ਸਾਰੀਆਂ ਫੈਸਿਲਿਟੀਜ਼ ਮਿਲ ਰਹੀਆਂ, ਤੇ ਤੁਹਾਨੂੰ ਪੈਦਲ ਜਾ ਕੇ ਤੁਸੀਂ ਚਾਹੇ ਮਾਰਕੀਟ ਜਾਣਾ ਚਾਹੇ ਸਕੂਲ ਜਾਣਾ, ਤੁਹਾਡੀਆਂ ਬੇਸਿਕ ਰਿਕੁਆਇਰਮੈਂਟਸ ਸੈਕਟਰ ਦੇ ਅੰਦਰ ਪੂਰੀਆਂ ਹੋ ਰਹੀਆਂ। ਸੋ ਉਹ ਜਿਹੜੀ ਚੀਜ਼ ਹੈ ਉਹ ਸਲੋਲੀ ਟੂ ਵੀਲਰ ਸ਼ਿਫਟ ਹੋਈ ਐਂਡ ਹੁਣ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਵੀ ਬੰਦੇ ਨੇ ਸੈਕਟਰ ਦੇ ਅੰਦਰ ਵੀ ਜਾਣਾ ਨਾ, ਅਗਲਾ ਕਹਿੰਦਾ ਮੈਂ ਬੈਡਰੂਮ ਚੋਂ ਨਿਕਲਾਂ ਤੇ ਕਾਰ 'ਚ ਬੈਠਾ ਹਾਂ, ਤੇ ਜਿੱਥੇ ਜੇ ਮੈਂ ਦੁਕਾਨ ਤੇ ਕੁਛ ਲੈਣ ਜਾਣਾ ਤੇ ਜੇ ਮੈਂ ਬ੍ਰੈਡ ਵੀ ਖਰੀਦਣੀ ਹੈ ਉੱਥੇ ਤੱਕ ਮੈਂ ਗੱਡੀ 'ਤੇ ਹੀ ਪਹੁੰਚਾਂ। ਜਿਹੜੇ ਪੈਦਲ ਚੱਲਣ ਦੀ ਆਪਣੀ ਨੇਚਰ ਨੇ ਬਣਾਈ ਹੋਈ ਚੀਜ਼ ਹੈ ਉਹਨੂੰ ਵੀ ਆਪਾਂ ਛੱਡਦੇ ਜਾ ਰਹੇ ਹਾਂ। ਤੇ ਦੂਜਾ ਇਹ ਹੈ ਕਿ ਵੀ ਅੱਧੇ ਕੁ ਡਰਦੇ ਨਹੀਂ ਜਾਂਦੇ ਫਿਰ ਕਿ ਜੇ ਮੈਂ ਪੈਦਲ ਗਿਆ ਤਾਂ ਗੱਡੀ ਨੇ ਵੱਜਣਾ। ਸੋ ਆਪਣੀ ਜਿਹੜੀ ਉਹ ਨੇਚਰ ਹੈ ਨਾ ਉਹ ਸਾਰੀ ਚੇਂਜ ਹੋ ਗਈ ਹੈ ਵਿਚ ਇਜ਼ ਬੈਡ। ਸੋ ਇਹਦੇ ਵਿੱਚ ਕਿਹੜੇ ਕਿਹੜੇ ਚੀਜ਼ਾਂ ਇਨਵੋਲਵਡ ਹੈ, ਨੀਅਰਲੀ ਐਵਰੀਥਿੰਗ ਇਜ਼ ਇਨਵੋਲਵਡ। ਵੀ ਹੁਣ ਜਿੰਨੀਆਂ ਗੱਡੀਆਂ ਹੋ ਗਈਆਂ ਕਿ ਜੇ ਮੈਂ ਘਰੋਂ ਪੈਦਲ ਨਿਕਲਣਾ ਮੈਨੂੰ ਇਵੈਂਚੁਅਲੀ ਪੈਦਲ ਚੱਲਣ ਵਾਲੀ ਜਗ੍ਹਾ ਹੀ ਨਹੀਂ ਮਿਲਣੀ, ਆਈ ਵਿਲ ਬੀ ਔਨ ਦੀ ਰੋਡ। ਸੋ ਜਿਹੜਾ ਉਹ ਕੰਪੀਟੀਸ਼ਨ ਹੋ ਗਿਆ ਨਾ ਵੀ ਹੱਡੀ ਵਰਸਿਸ ਲੋਹਾ, ਸੋ ਟੁੱਟਣੀ ਤਾਂ ਹੱਡੀ ਹੈ, ਰਾਈਟ। ਸੋ ਮੈਟਲ ਦੇ ਨਾਲ ਆਪਾਂ ਕੰਪੀਟ ਨਹੀਂ ਕਰ ਸਕਦੇ। ਮੈਨੂੰ ਇਹ ਵੀ ਲੱਗ ਰਿਹਾ ਕਿ ਕਿਉਂਕਿ ਬਹੁਤ ਜ਼ਬਰਦਸਤ ਠੰਡ ਦੇ ਵਿੱਚ ਆਪਾਂ ਇਹ ਪੂਰਾ ਸੈਗਮੈਂਟ ਵੀ ਕਰ ਰਹੇ ਹਾਂ, ਤਾਂ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਹੋਣੇ ਕਿ ਠੰਡ ਦੇ ਵਿੱਚ ਬਿਨਾਂ ਕਾਰ ਤੋਂ ਨਿਕਲਣਾ ਹੀ ਬਹੁਤ ਔਖਾ ਜੀ, ਜਾਈ ਕਿਵੇਂ ਜਾਈਏ? ਦੇਖੋ ਇਹੀ ਹੈ ਕਿ ਵੀ ਆਪਾਂ ਨੂੰ ਠੰਡ ਤਾਂ ਸ਼ੁਰੂ ਤੋਂ ਹੀ ਹੈ, ਸ਼ੁਰੂ ਤੋਂ ਹੀ ਹੈ, ਇਨਫੈਕਟ ਥੋੜੀ ਜ਼ਿਆਦਾ ਹੀ ਹੋਣੀ ਹੈ, ਮੌਸਮ ਬਦਲਦਾ ਰਹਿਣਾ। ਸੋ ਵੀ ਜਸਟ ਹੈਵ ਟੂ ਬੀ ਕੰਪਲਾਈਂਟ ਟੂ ਨੇਚਰ। ਸੋ ਆਪਾਂ ਨੇਚਰ ਤੋਂ ਜਿੰਨਾ ਦੂਰ ਹੁੰਦੇ ਜਾ ਰਹੇ ਹਾਂ ਉਨਾ ਆਪਾਂ ਗੱਡੀਆਂ 'ਚ ਹੋਰ ਕੋਜ਼ੀ ਹੁੰਦੇ ਜਾ ਰਹੇ ਹਾਂ ਜੀ, ਤੇ ਜਦ ਉਹਦੇ ਅੰਦਰ ਬੈਠੇ ਹਾਂ ਜੇ ਕਿਤੇ ਆਪਣਾ ਇੰਸੀਡੈਂਟ ਕੋਈ ਹੋ ਜਾਂਦਾ ਤਾਂ ਫਿਰ ਉਹ ਜਿਹੜਾ ਉਹਦੀ ਦਰਦ ਹੈ ਤਕਲੀਫ ਹੈ ਉਹ ਜਿਹਦੇ ਨਾਲ ਵਾਪਰਦੀ ਹੈ ਉਹਨੂੰ ਪਤਾ ਹੁੰਦਾ ਵੀ ਕਿੰਨੀ ਜ਼ਿਆਦਾ ਹੈ, ਜਾਂ ਉਹਦੇ ਪਰਿਵਾਰ ਨੂੰ ਪਤਾ ਹੁੰਦੀ ਹੈ। ਬਾਕੀਆਂ ਲਈ ਆਂਕੜੇ ਆ ਉਹ, ਤੁਸੀਂ ਅੱਜ ਦਾ ਵੀ ਜੇ ਅਖਬਾਰ ਵੇਖੋ ਤਾਂ ਦੋ ਏਦਾਂ ਦੇ ਇੰਸੀਡੈਂਟਸ ਆ ਉਹਦੇ 'ਚ, ਇੱਕ ਆ ਬਲਟਾਣੇ ਦਾ ਚੰਡੀਗੜ੍ਹ ਦੇ ਨਾਲ ਬਿਲਕੁਲ, ਕਿ ਵੀ ਉਹ ਜਿਹੜੀ ਸ਼ੱਕੀ ਹੈ ਇੱਕ ਜਿਹੜਾ ਚੋ ਹੈਗਾ ਉਹਦੇ ਤੋਂ ਇੱਕ ਗੱਡੀ ਨੀਚੇ ਡਿੱਗ ਪਈ, ਤੇ ਦੂਜਾ ਇੰਸੀਡੈਂਟ ਹੈ ਇੱਕ ਕੋਈ ASI ਆਪਣੀ ਡਿਊਟੀ ਆਫ ਕਰਕੇ ਜਾ ਰਿਹਾ ਸੀ ਰਾਤੀ 8:30 ਵਜੇ, ਉਹ ਵੀ ਕਿਤੇ ਏਦਾਂ ਹੀ ਰੋਡ ਤੋਂ ਸਾਈਡ ਤੇ। ਮਤਲਬ ਬੜੀ ਬੇਸਿਕ ਪ੍ਰੋਬਲਮ ਹੈ ਵੀ ਇੱਥੇ ਰੇਲਿੰਗ ਨਹੀਂ ਹੈ। ਸੋ ਜੇ ਚੰਡੀਗੜ੍ਹ ਦੇ ਇੰਨੀ ਨੇੜੇ ਰੇਲਿੰਗ ਨਹੀਂ ਹੈਗੀ ਤਾਂ ਤੁਸੀਂ ਇਮੈਜਿਨ ਕਰ ਲਓ ਕਿ ਜਿਹੜਾ ਪੰਜਾਬ ਦੇ ਆਪਣੇ ਬਾਰਡਰ ਡਿਸਟ੍ਰਿਕਟ ਹੈਗੇ ਆ
ਉੱਥੇ ਤਕਰੀਬਨ ਜਿੰਨੇ ਕੁੜੀਆਂ ਬਣੀਆਂ ਹੋਈਆਂ ਦੇ ਆਰ ਆਲ ਵਿਦਆਊਟ ਗਾਰਡ ਰੇਲਿੰਗਸ ਮੋਸਟ ਆਫ ਦੈਮ ਸੋ ਪ੍ਰੋਬੈਬਿਲਿਟੀ ਆਪੇ ਵੱਧ ਜਾਂਦੀ ਹੈ ਹੁਣ ਆਪਾਂ ਇਹ ਸੋਚ ਲਈਏ ਕਿ ਇੱਥੇ ਲਾਈਟ ਬੰਦ ਕਰ ਦਈਏ ਅਤੇ ਆਪਾਂ ਅੱਖਾਂ ਮੀਚ ਕੇ ਇੱਧਰ ਨੂੰ ਚੱਲ ਪਈਏ ਇੱਥੋਂ ਇੱਕ ਤਾਂ ਆਪਣੇ ਜੋ ਡਿੱਗੇਗਾ ਹੀ ਨਾ ਮੂੰਹ ਭਰ ਐਕਸਪੈਕਟਿਡ ਬਿਲਕੁਲ ਰਾਈਟ ਸੋ ਇਹ ਚੀਜ਼ ਆਪਾਂ ਤਿਆਰ ਰੱਖੀ ਹੋਈ ਹੈ ਇੱਥੇ ਦੀਆਂ ਪੱਟੀ ਵੀ ਲਾਈ ਹੋਈ ਹੈ ਸੋ ਦੈਟ ਨਾ ਦਾ ਵਿਜੀਬਿਲਿਟੀ ਇਜ਼ ਦੇਅਰ ਸੋ ਇੱਕ ਬੇਸਿਕ ਰਿਕੁਆਇਰਮੈਂਟ ਹੈ ਹੁਣ ਆਪਣੀਆਂ ਜਿਹੜੀਆਂ ਹੈਲਮੈਟਸ ਹੈ ਇਹ ਆਪਾਂ ਕੱਪੜੇ ਪਾਏ ਹੋਏ ਜੈਕਟ ਪਾਈ ਹੋਈ ਜੋ ਵੀ ਹੈ ਮੋਟਰਸਾਈਕਲ ਤੇ ਜਾ ਰਹੇ ਹਾਂ ਟੂ ਵੀਲਰ ਤੇ ਜਾ ਰਹੇ ਹਾਂ ਸੋ ਆਪਾਂ ਉਹ ਕਾਲੇ ਪਾ ਕੇ ਤੁਰੇ ਹੁੰਦੇ ਹਾਂ ਤੇ ਉਹ ਇਕੱਲੀ ਧੁੰਦ ਦੀ ਗਲਤੀ ਨਹੀਂ ਹੈ ਗਲਤੀ ਆਪਣੀ ਹੈ ਕਿ ਵੀ ਆਪਾਂ ਕਮ ਸੇ ਕਮ ਕੱਪੜੇ ਉਹ ਪਾਈਏ ਜਿਹੜੇ ਵਿਜੀਬਲ ਤਾਂ ਹੋਣ ਰਾਈਟ ਸੋ ਇਟ ਸਟਾਰਟਸ ਵਿਦ ਅਸ ਤੇ ਬਾਕੀ ਜਿਹੜੇ ਜ਼ਿੰਮੇਵਾਰੀ ਡਿਪਾਰਟਮੈਂਟਸ ਦੀ ਹੈਗੀ ਹੈ ਯੈਸ ਉਹਨਾਂ ਦੀ ਵੀ ਜ਼ਿੰਮੇਵਾਰੀ ਹੈਗੀ ਹੈ ਬਟ ਇਹ ਜ਼ਿੰਮੇਵਾਰੀ ਆਪਣੇ ਆਪ ਤੋਂ ਸ਼ੁਰੂ ਹੁੰਦੀ ਹੈ ਬਿਲਕੁਲ ਸੋ ਦੈਟਸ ਵਾਟ ਵੀ ਹੈਵ ਟੂ ਅੰਡਰਸਟੈਂਡ ਜੀ ਰੂਟ ਸੇਫਟੀ ਕੌਂਸਲ ਦਾ ਜੇ ਆਪਾਂ ਜ਼ਿਕਰ ਕਰੀਏ ਕਈ ਵਾਰੀ ਸਾਡੀ ਸੋਚ ਉੱਥੇ ਜਾ ਕੇ ਖੜ ਜਾਂਦੀ ਹੈ ਕਿ ਕੌਂਸਲ ਬਣੀਆਂ ਨੇ ਜਾਂ ਐਡਮਿਨਿਸਟ੍ਰੇਸ਼ਨ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਟ੍ਰੈਫਿਕ ਪੁਲਿਸ ਹੈ ਸਭ ਕੁਝ ਉਹਨਾਂ ਨੇ ਮੈਨੇਜ ਕਰਨਾ ਗੱਲ ਆਪਾਂ ਆਪਣੀ ਜ਼ਿੰਮੇਵਾਰੀ ਦੀ ਕਿਤੇ ਨਾ ਕਿਤੇ ਛੱਡ ਦਿੰਦੇ ਹਾਂ ਮੈਂ ਉਸੇ ਗੱਲ ਨੂੰ ਜਿਹੜਾ ਗੌਰਵ ਨੇ ਸਵਾਲ ਪੁੱਛਿਆ ਸੀ ਅੱਗੇ ਵਧਾ ਦਿੰਦਾ ਕਿ ਕਿਤੇ ਨਾ ਕਿਤੇ ਅਸੀਂ ਡਿਪੈਂਡ ਜਦੋਂ ਅਸੀਂ ਰੋਡ ਤੇ ਚੱਲਦੇ ਹਾਂ ਅਸੀਂ ਡਿਪੈਂਡੈਂਟ ਦੂਸਰੇ ਤੇ ਹੋ ਜਾਂਦੇ ਹਾਂ ਕਿ ਮੈਂ ਤਾਂ ਠੀਕ ਜਾ ਰਿਹਾ ਇਹ ਬਚਾਊਗਾ ਜਾਂ ਇਹਨੇ ਰੂਲ ਫੋਲੋ ਕਰਨੇ ਆ ਮੇਰੀ ਸੋਚ ਉੱਥੋਂ ਤੱਕ ਨਹੀਂ ਜਾਂਦੀ ਸੋ ਇਹਨਾਂ ਚੀਜ਼ਾਂ ਨੂੰ ਜਦੋਂ ਤੁਹਾਡੀਆਂ ਮੀਟਿੰਗਸ ਹੁੰਦੀਆਂ ਜਦੋਂ ਤੁਸੀਂ ਰੂਲਸ ਫਰੇਮ ਕਰਦੇ ਹੋ ਕਿ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਂਦਾ ਬਰਾੜ ਸਾਹਿਬ ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕ ਜਿਹੜੇ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੀ ਸੇਫ ਜਿੱਥੇ ਵੀ ਸੜਕ 'ਤੇ ਜਾ ਰਹੇ ਹੋ ਧੁੰਦ ਦਾ ਸਮੇਂ ਹੈ ਸੇਫ ਰਹੋ ਮੈਂ ਲੁਧਿਆਣੇ ਤੋਂ ਆਇਆ ਬੜਾ ਡਿਫੀਕਲਟੀ ਨਾਲ ਫੋਗ ਨੂੰ ਇਨਕਾਊਂਟਰ ਕਰਕੇ ਆਇਆ ਬੜਾ ਅੱਛਾ ਸਵਾਲ ਤੁਸੀਂ ਕੀਤਾ ਹੈ ਕਿ ਜਦੋਂ ਰੂਲ ਬਣਾਏ ਜਾਂਦੇ ਨੇ ਕਿਉਂ ਬਣਾਏ ਜਾਂਦੇ ਨੇ ਬੇਸਿਕਲੀ ਸੜਕ ਸੁਰੱਖਿਆ ਜਿਹੜੀ ਹੈ ਦਿਸ ਇਜ਼ ਅ ਸਾਈਕੋ ਸੋਸ਼ੀਓ ਇਕਨੋਮਿਕ ਇਸ਼ੂ ਜੀ ਜਦੋਂ ਵੀ ਵਰਲਡ 'ਚ ਜਿਹੜੀ ਹਿਊਮਨ ਰੇਸ ਐਗਜ਼ਿਸਟ ਕਰਦੀ ਹੈ ਜੀ ਤੇ ਸਾਈਕੋਲੋਜੀ ਸੇਜ਼ ਵੀ ਆਰ ਰਿਬੈਲਸ ਜੇ ਅਸੀਂ ਰਿਬੈਲਸ ਨਾ ਹੁੰਦੇ ਤੇ ਨਾ ਤੇ ਕਾਲੇ ਕੋਟ ਹੁੰਦੇ ਨਾ ਖਾਕੀ ਕੋਟ ਹੁੰਦੇ ਤੁਸੀਂ ਤੇ ਮੈਂ ਅੱਛੇ ਤਰੀਕੇ ਨਾਲ ਅਸੀਂ ਬਿਹੇਵ ਕਰਦੇ ਸੋਸਾਇਟੀ 'ਚ ਆਹ ਜਿਹੜੀਆਂ ਕਾਨੂੰਨ ਦੀਆਂ ਕਿਤਾਬਾਂ ਆਈਆਂ ਜਾਂ ਜਿਹੜੀ ਲਾਅ ਇਨਫੋਰਸਮੈਂਟ ਏਜੰਸੀਜ਼ ਆਈਆਂ ਇਸ ਕਰਕੇ ਹੀ ਆਈਆਂ ਕਿ ਸਾਡੀ ਜਿਹੜੀ ਰੇਸ ਹੈ ਰਿਬੈਲ ਹੈ ਤੇ ਅਸੀਂ ਕਿਸੇ ਵੀ ਬੰਧਨ ਦੇ ਵਿੱਚ ਬਣਨਾ ਨਹੀਂ ਚਾਹੁੰਦੇ ਚਾਹੇ ਉਹ ਇੱਕ ਦੂਜੇ ਪ੍ਰਤੀ ਸਾਡੀ ਜਿਹੜੀ ਸੈਂਸਿਟਿਵਿਟੀ ਹੈ ਉਹ ਬਹੁਤ ਘੱਟ ਹੈਗੀ ਹੈ ਸਾਨੂੰ ਲੱਗਦਾ ਕਿ ਜੋ ਮੈਂ ਹਾਂ ਆਈ ਮੀ ਮਾਈ ਸੈਲਫ ਮੈਂ ਕਿਸੇ ਵਾਸਤੇ ਨਹੀਂ ਕਹਿ ਰਿਹਾ ਬਟ ਆਹ ਸਾਡੀ ਕੋਮਨ ਫਿਲੋਸਫੀ ਹੈ ਜਦੋਂ ਅਸੀਂ ਸੜਕ ਤੇ ਚੱਲਦੇ ਹਾਂ ਉਹਦੇ ਵਾਸਤੇ ਹੀ ਸਰਕਾਰਾਂ ਕਾਨੂੰਨ ਲੈ ਕੇ ਆਈਆਂ ਨੇ ਮੈਨੂੰ ਪਤਾ ਕਿ ਮੈਂ 2019 ਜਿਹੜਾ ਮੋਟਰ ਵਹੀਕਲ ਅਮੈਂਡਮੈਂਟ ਬਿੱਲ ਹੈ ਉਹਦੇ 'ਚ ਮੇਰੀ ਕਾਫੀ ਸਾਰਾ ਯੋਗਦਾਨ ਸੀਗਾ ਕੰਟਰੀਬਿਊਸ਼ਨ ਸੀਗੀ ਸਾਡਾ ਉਹਦੇ 'ਚ ਬੇਸਿਕ ਅਸੀਂ ਸਾਰੇ ਵਰਲਡ ਦੇ ਕਾਨੂੰਨ ਸਟੱਡੀ ਕੀਤੇ ਤੇ ਮੈਂ ਖੁਦ ਵੀ ਬੈਲਜੀਅਮ ਨੀਦਰਲੈਂਡਸ ਤੇ ਸਵੀਡਨ ਤੋਂ ਸਟੱਡੀਜ਼ ਕੀਤੀਆਂ ਨੇ ਉੱਥੇ ਜਾ ਕੇ ਦੇਖਿਆ ਕਿ ਉਹਨਾਂ ਲੋਕਾਂ ਨੇ ਉਹਨਾਂ ਕੰਟਰੀਜ਼ ਨੇ ਜਿਹੜੇ ਸੜਕੀ ਹਾਦਸੇ ਘਟਾਏ ਨੇ ਜਾਂ ਮੌਤਾਂ ਦੀ ਦਰ ਘਟਾਈ ਹੈ ਤੇ ਕਿਸ ਤਰ੍ਹਾਂ ਘਟਾਈ ਹੈ ਕੀ ਉਹ ਸਾਡੇ ਨਾਲੋਂ ਉਹਨਾਂ ਦਾ ਭਗਵਾਨ ਜਿਹੜਾ ਹੈ ਅਸੀਂ ਕਹਿੰਦੇ ਹਾਂ ਨਾ ਸਾਡੇ ਇੱਕ ਸੀਐਮ ਸਾਹਿਬ ਸੀਗੇ ਤੇ ਉਹਨਾਂ ਕੋਲੋਂ ਕਿਸੇ ਤੁਹਾਡੇ ਵਰਗੇ ਪੱਤਰਕਾਰ ਨੇ ਪੁੱਛਿਆ ਬੜੇ ਸਿਆਣੇ ਪੱਤਰਕਾਰ ਨੇ ਜਲੰਧਰ ਦੇ ਵਿੱਚ ਲੇਡੀ ਪੱਤਰਕਾਰ ਸੀਗੀ ਸੀਐਮ ਸਾਹਿਬ ਪੰਜਾਬ ਦੇ ਵਿੱਚ ਸੜਕੀ ਹਾਦਸੇ ਬੜੇ ਹੁੰਦੇ ਨੇ ਮੌਤਾਂ ਬੜੀਆਂ ਹੁੰਦੀਆਂ
ਤੇ ਸੀਐਮ ਸਾਹਿਬ ਦਾ ਜਵਾਬ ਸੀਗਾ, ਆਈ ਵਾਂਟ ਨੇਮ ਹਿਮ, ਸੀਐਮ ਸਾਹਿਬ ਦਾ ਜਵਾਬ ਸੀਗਾ ਬੀਬਾ ਮੈਂ ਕੀ ਇੱਥੇ ਕਰ ਸਕਦਾ ਤੇ ਰੱਬ ਦਾ ਪਾਣਾ ਹੈ। ਤੇ ਅਸੀਂ ਉਹ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ ਕਿ ਆਹ ਜਿਹੜੀ ਯੂਰੋਪੀਅਨ ਕੰਟਰੀਜ਼ ਨੇ ਜਿੱਥੇ ਸੜਕੀ ਹਾਦਸੇ ਬੜੇ ਘੱਟ ਨੇ ਕਿ ਉਹਨਾਂ ਦਾ ਰੱਬ ਸਾਡੇ ਜ਼ਿਆਦਾ ਸਟਰੋਂਗ ਹੈ। ਤੇ ਜਦੋਂ ਸਟੱਡੀ ਕੀਤੀ ਉਸ ਤੋਂ ਬਾਅਦ ਦੇਖਣ ਚ ਆਹੀ ਆਇਆ ਕਿ ਉੱਥੇ ਜਿਹੜੀ ਕਾਨੂੰਨ ਬਣੇ ਹੋਏ ਨੇ ਉਹਨਾਂ ਦੀ ਇਨਫੋਰਸਮੈਂਟ ਜਿਹੜੀ ਹੈ ਉਹ ਬਹੁਤ ਸਖਤੀ ਨਾਲ ਤੇ ਜ਼ੀਰੋ ਟੋਲਰੈਂਸ ਨਾਲ ਕੀਤੀ ਜਾਂਦੀ ਹੈ। ਕਾਨੂੰਨ ਸਿਰਫ ਔਰ ਸਿਰਫ ਕਿਤਾਬਾਂ ਦੇ ਰੂਪ ਦੇ ਵਿੱਚ ਵਕੀਲਾਂ ਦੀਆਂ ਜਾਂ ਇਨਫੋਰਸਮੈਂਟ ਏਜੰਸੀਜ਼ ਦੀਆਂ ਸ਼ੈਲਫ ਦੇ ਉੱਪਰ ਬਣ ਕੇ ਨਹੀਂ ਰਹਿ ਜਾਂਦੇ, ਉਹਨਾਂ ਨੂੰ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਂਦਾ ਹੈ। ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ ਕਿ ਮੇਰੇ ਕੋਲ ਇੱਕ ਪ੍ਰੋਜੈਕਟ ਸੀਗਾ ਰੋਟਰਡਾਮ ਤੋਂ ਲੈ ਕੇ ਐਮਸਟਰਡੈਮ ਤੱਕ ਨੀਦਰਲੈਂਡਸ ਦੇ ਵਿੱਚ, ਤੇ ਉੱਥੇ ਜਿਹੜੀ ਸਪੀਡ ਲਿਮਿਟ ਸੀਗੀ ਡੈਟ ਵਾਸ 90 ਮਾਈਲਸ ਪਰ ਆਰ। ਜੇ ਉਹ 10 ਮਾਈਲਸ ਪਰ ਆਰ ਦਾ ਕੋਈ ਬੰਦਾ ਓਵਰ ਸਪੀਡਿੰਗ ਕਰਦਾ ਸੀਗਾ ਤੇ ਉਹਦੇ ਉੱਪਰ ਇੱਕ ਪਾਰਟੀਕੁਲਰ ਅਮਾਊਂਟ ਆਫ ਫਾਈਨ ਸੀਗਾ ਕਿ 200 ਯੂਰੋ ਲੱਗਣੇ ਸੀਗੇ। ਮਤਲਬ ਜੇ 90 ਔਰ 100 ਹੋ ਗਈ ਤੇ 200 ਯੂਰੋ ਉਹਨੂੰ ਫਾਈਨ ਉਹਦੇ ਘਰ। ਜਦੋਂ ਤੁਸੀਂ ਗੱਡੀ ਚਲਾ ਹੀ ਰਹੇ ਹੋ ਤੇ ਤੁਸੀਂ ਅਜੇ ਕਿਲੋਮੀਟਰ ਅੱਗੇ ਗਏ ਹੋ ਤੇ ਤੁਹਾਨੂੰ ਕਲਿੱਕ ਵੱਜ ਜਾਣਾ ਕਿ ਤੁਹਾਡੇ ਮੋਬਾਈਲ ਚੋਂ ਪੈਸੇ ਕੱਟੇ ਗਏ, ਤੁਹਾਡੇ ਖਾਤੇ ਚੋਂ ਪੈਸੇ ਕੱਟੇ ਗਏ। ਤੁਸੀਂ ਆਈਡੀਆ ਦੇ ਰਹੇ ਹੋ, ਮੈਮ ਬੈਠੇ ਹੋਏ ਸਾਡੇ ਨਾਲ, ਬਿਲਕੁਲ ਆਈਡੀਆ ਦੇਣ ਵਾਸਤੇ ਹੀ ਆਇਆ। 60 ਤੋਂ ਉੱਪਰ ਗਈ ਤਾਂ 1000 ਰੁਪਏ ਸਾਡੇ ਅਕਾਊਂਟ ਚ ਕੱਟੇ ਜਾਣ। ਮੈਂ ਤੇ ਆਈਡੀਆ ਦੇਣ ਵਾਸਤੇ ਹੀ ਆਇਆ ਜੀ, ਦਿਸ ਇਜ਼ ਮਾਈ ਵਰਕ। ਫਿਰ ਉੱਥੇ ਜਿਹੜਾ ਬੰਦਾ ਕੋਈ ਡਰੰਕਨ ਡਰਾਈਵਿੰਗ ਕਰਕੇ ਦੂਜੀ ਵਾਰੀ ਫੜਿਆ ਜਾਂਦਾ ਸੀਗਾ ਜੀ, ਤੇ ਉਹਨੂੰ ਇੱਕ ਗੱਡੀ ਦੇ ਵਿੱਚ ਐਲਕੋ ਲੋਕ ਲਗਾਉਣਾ ਪੈਂਦਾ ਸੀ। ਉਹ ਐਲਕੋ ਲੋਕ 8000 ਯੂਰੋ ਦਾ ਆਉਂਦਾ ਸੀ, ਆਉਂਦਾ ਹੈਗਾ ਕਿ ਜੇ ਤੁਸੀਂ ਦੂਸਰੀ ਵਾਰੀ ਡਰੰਕਨ ਡਰਾਈਵਿੰਗ ਕਰਕੇ ਫੜੇ ਗਏ ਹੋ ਤੇ ਜੇ ਤੁਸੀਂ ਨਹੀਂ ਲਗਾਓਗੇ ਤੇ ਤੁਹਾਨੂੰ ਗੱਡੀ ਚਲਾਉਣ ਦਾ ਅਲਾਊਡ ਨਹੀਂ ਹੈ ਕਿ ਤੁਹਾਡਾ ਲਾਇਸੈਂਸ ਸਸਪੈਂਡ ਕਰ ਦਿੱਤਾ ਜਾਏਗਾ। ਤੇ 8000 ਯੂਰੋ ਯੂ ਨੋ ਇਟ ਮੀਨਸ ਸਮ ਅਮਾਊਂਟ। ਮੈਂ ਤੁਹਾਨੂੰ ਦੱਸਣਾ ਕੀ ਚਾਹੁੰਦਾ ਕਿ ਸਾਡੀ ਜਿਹੜੀ ਰੇਸ ਹੈ, ਹਿਊਮਨ ਰੇਸ ਹੈ, ਅਸੀਂ ਕਾਨੂੰਨ ਤੋੜਨਾ ਚਾਹੁੰਦੇ ਹਾਂ, ਅਸੀਂ ਕਾਨੂੰਨ ਤੋੜਦੇ ਹਾਂ, ਚੰਗਾ ਲੱਗਦਾ ਕਾਨੂੰਨ, ਸਾਨੂੰ ਚੰਗਾ ਲੱਗਦਾ, ਟਸ਼ਨ ਟਸ਼ਨ ਕਹਿ ਲਓ ਜਾਂ ਜੋ ਮਰਜ਼ੀ ਵੀ ਕਹਿ ਲਓ। ਤੇ ਜੇ ਸਾਨੂੰ ਕੋਈ ਕਾਨੂੰਨ ਤੋੜਨ ਤੋਂ ਰੋਕੇਗਾ ਤੇ ਤਾਂ ਹੀ ਅਸੀਂ ਬੰਦ ਹੋਵਾਂਗੇ। ਚਾਹੇ 2019 ਦਾ ਮੋਟਰ ਵਹੀਕਲ ਅਮੈਂਡਮੈਂਟ ਬਿੱਲ ਜਿਹਦੇ ਚ ਅਸੀਂ ਜਿਹੜੀਆਂ ਕਾਨੂੰਨੀ ਧਾਰਾਵਾਂ ਸੀਗੀਆਂ ਉਹਨਾਂ ਚ ਪੈਨਲਟੀਜ਼ ਜਿਹੜੀਆਂ ਵਧਾਈਆਂ, ਚਾਹੇ ਹੁਣ ਅਸੀਂ ਜਿਹੜਾ ਹੁਣ ਜ਼ਿਆਦਾ ਉੱਥੇ ਬੋਲਾਂਗਾ ਨਹੀਂ, ਹਿੱਟ ਐਂਡ ਰਨ ਕੇਸ ਜਿਹੜੇ ਕਿ ਹਿੰਦੁਸਤਾਨ ਦੇ ਵਿੱਚ ਤਕਰੀਬਨ 19% ਨੇ, ਉਹਦੇ ਵਿੱਚ ਅਸੀਂ ਜਿਹੜੀ ਆ ਸਜ਼ਾ ਜਿਹੜੀ ਆ ਬੇਸਿਕਲੀ ਦੈਟ ਇਜ਼ ਅ ਵੈਲਫੇਅਰ ਬਿੱਲ, ਉਹ ਵੈਲਫੇਅਰ ਬਿੱਲ ਹੈ, ਉਹ ਕੋਈ ਪਨਿਸ਼ਮੈਂਟ ਵਾਲਾ ਬਿੱਲ ਨਹੀਂ ਹੈ, ਉਹ ਲੋਕਾਂ ਦੀ ਜ਼ਿੰਦਗੀਆਂ ਬਚਾਉਣ ਵਾਲਾ ਬਿੱਲ ਹੈ ਜਿਹਦੇ ਚ ਸਜ਼ਾ ਜਿਹੜੀ ਆ 10 ਸਾਲ ਦੀ ਪ੍ਰੋਵੀਜ਼ਨ ਕੀਤੀ ਐਂਡ ਪੈਨਲਟੀਜ਼ ਜਿਹੜੀਆਂ 7 ਲੱਖ ਕੀਤੀਆਂ। ਮੈਂ ਤੁਹਾਨੂੰ ਦੱਸਣਾ ਕੀ ਚਾਹੁੰਦਾ ਕਿ ਤੁਹਾਡੇ ਚੈਨਲ ਰਾਹੀਂ ਸੈਲਫ ਰਿਸਪੋਂਸੀਬਿਲਿਟੀ ਯੈਸ, ਕਿਉਂਕਿ ਆ ਸਾਡੀ ਖੁਦ ਦੀ ਜ਼ਿੰਦਗੀ ਹੈ, ਠੀਕ ਹੈ, ਲੇਕਿਨ ਦੋ ਫੀਅਰ ਹੁੰਦੇ ਨੇ ਸੜਕੀ ਸੁਰੱਖਿਆ ਦੀ ਲੈਂਗੁਏਜ ਚ। ਇੱਕ ਫੀਅਰ ਹੁੰਦਾ ਹੈ FOBC, ਫੀਅਰ ਆਫ ਬੀਂਗ ਕਾਟ, ਫੜੇ ਜਾਣ ਦਾ ਡਰ, ਕਿ ਜੇ ਮੈਂ ਕਾਨੂੰਨ ਤੋੜਾਂਗਾ ਤੇ ਮੈਨੂੰ ਫੜੇ ਜਾਣ ਦਾ ਡਰ ਹੈ, ਮੈਨੂੰ SSP ਮੈਡਮ ਜਾਂ ਇਹਨਾਂ ਦੇ ਜਿਹੜੇ ਇਹਨਾਂ ਦੇ ਲਾਏ ਹੋਏ ਨੇ ਆਫੀਸਰਸ, ਉਹ ਮੈਨੂੰ ਫੜਨਗੇ, ਮੇਰਾ ਕੈਮਰੇ ਥਾਂ ਫੜਨਗੇ ਜਾਂ ਫਿਜ਼ੀਕਲ ਇਨਫੋਰਸਮੈਂਟ ਮੈਨੂੰ ਕਰਕੇ ਤੇ ਮੇਰਾ ਚਲਾਨ ਹੋਏਗਾ। ਨੰਬਰ 2 ਹੈ FOBP, ਫੀਅਰ ਆਫ ਬੀਂਗ ਪਨਿਸ਼ਡ, ਕਿ ਜੇ ਮੈਂ ਫੜਿਆ ਜਾਵਾਂ ਤੇ ਕੋਈ ਮੈਨੂੰ ਕਿਸੇ MLA ਦਾ, ਕਿਸੇ ਮੰਤਰੀ ਦਾ, ਕਿਸੇ ਸੰਤਰੀ ਦਾ ਫੋਨ ਨਹੀਂ ਆਊਗਾ ਤੇ ਮੈਨੂੰ ਸਜ਼ਾ ਹੋਊਗੀ,
ਮੈਨੂੰ ਪੈਨਲਟੀ ਭਰਨੀ ਪਊਗੀ, ਮੈਨੂੰ ਜੱਜ ਸਾਹਿਬ ਮੇਰੀ ਗੱਡੀ ਵੀ ਫੜ ਕੇ ਬੰਦ ਕਰਨਗੇ ਤੇ ਮੈਨੂੰ ਆਹ ਵੀ ਕਹਿਣਗੇ ਕਿ ਤੂੰ 3 ਮਹੀਨੇ ਵਾਸਤੇ ਤੇਰਾ ਲਾਇਸੈਂਸ ਅਸੀਂ ਕੈਂਸਲ ਕਰ ਦੇ। ਜੇ ਆ ਦੋ ਫੀਅਰ ਮੇਰੇ ਦਿਮਾਗ ਚ ਐਜ਼ ਏ ਰੋਡ ਯੂਜ਼ਰ ਵੜ ਜਾਣਗੇ ਜਾਂ ਘਰ ਘਰ ਜਾਣਗੇ ਤੇ ਮੈਂ ਕਾਨੂੰਨੀ ਨਿਯਮਾਂ ਦੀ ਪਾਲਣਾ ਕਰਾਂਗਾ ਤੇ ਮੈਂ ਕਾਨੂੰਨ ਨਹੀਂ ਤੋੜਾਂਗਾ ਤੇ ਮੈਂ ਆਪ ਵੀ ਸੇਫ ਰਵਾਂਗਾ ਤੇ ਜਿਹੜਾ ਮੇਰੇ ਨਾਲ ਰੋਡ ਯੂਜ਼ਰ ਰੋਡ ਸ਼ੇਅਰ ਕਰ ਰਿਹਾ ਉਹ ਵੀ ਸੇਫ ਰਹੇਗਾ ਤੇ ਸੇਫਟੀ ਸੇਫ। ਅੱਜ ਪੰਜਾਬ ਦੇ ਵਿਚ ਜੇ 5-6 ਹਜ਼ਾਰ ਬੰਦਾ ਮਰ ਜਾਂਦਾ ਹਰ ਵਰੇ ਤੇ ਹਿੰਦੁਸਤਾਨ ਚ 1,70,000 ਦੇ ਆਸ ਪਾਸ ਬੰਦਾ ਮਰਦਾ ਤੇ ਘਰਾਂ ਦੇ ਘਰ ਉਜੜ ਰਹੇ ਨੇ, ਭੈਣਾਂ ਦੇ ਭਰਾ ਜਾ ਰਹੇ ਨੇ, ਮਾਵਾਂ ਦੇ ਪੁੱਤ ਜਾ ਰਹੇ ਨੇ, ਧੀਆਂ ਦੇ ਸੁਹਾਗ ਜਾ ਰਹੇ ਨੇ। ਇਸ ਤੇ ਡਿਟੇਲ ਚ ਗੱਲਬਾਤ ਕਰਨ ਵਾਲੀਆਂ, ਪਰ ਜਿਹੜਾ ਪੁਆਇੰਟ ਤੁਸੀਂ ਰੇਜ਼ ਕੀਤਾ ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸਾਹਿਬ ਅਸੀਂ ਇਸ ਚੀਜ਼ ਤੇ ਡਿਪੈਂਡੈਂਟ ਕਿਉਂ ਹੈ ਕਿ ਸਾਡੇ ਤੇ ਸਖਤੀ ਹੋਊਗੀ, ਸਾਨੂੰ ਜੁਰਮਾਨਾ ਲੱਗੇਗਾ, ਸਾਨੂੰ ਪਨਿਸ਼ਮੈਂਟ ਮਿਲੇਗੀ, ਫੇਰ ਹੀ ਅਸੀਂ ਉਹ ਰੂਲ ਫਾਲੋ ਕਰਾਂਗੇ, ਆਪਣੇ ਆਪ ਕਿਉਂ ਨਹੀਂ? ਇਹ ਪ੍ਰਵਿਰਤੀ ਮਤਲਬ ਜੇ ਸਮਝਣਾ ਚਾਹੀਏ। ਇੱਕ ਤਾਂ ਥੈਂਕ ਯੂ ਵੈਰੀ ਮਚ, ਮੈਂ ਡਾਕਟਰ ਅਮਨ ਬਾਤਿਸ਼ ਹੂੰ, ਮੈਂ ਇੱਕ ਨਿਊਰੋਸਰਜਨ ਹੂੰ, ਆਈ ਟ੍ਰੀਟ ਹੈਡ ਇੰਜਰੀਜ਼ ਐਂਡ ਸਪਾਈਨਲ ਇੰਜਰੀਜ਼ ਜੀ। ਸੋ ਹਮ ਲੋਕ ਕਾਮਨਲੀ ਐਂਡ ਆਈ ਹੈਵ ਆਲਸੋ ਵਰਕਡ ਇਨ PGI, ਆਈ ਹੈਵ ਆਲਸੋ ਵਰਕਡ ਇਨ ਦੀ ਐਡਵਾਂਸ ਟਰਾਮਾ ਸੈਂਟਰ ਵਿਚ ਇਜ਼ ਨਾਰਥ ਇੰਡੀਆਜ਼ ਬਿਗੇਸਟ ਟਰਾਮਾ ਸੈਂਟਰ, ਐਂਡ ਵੀ ਹੈਵ ਸੀਨ ਜੋ ਸਬਸੇ ਖਰਾਬ ਕੇਸਿਸ ਹੋਤੇ ਹੈ ਰੋਡ ਟ੍ਰੈਫਿਕ ਇੰਜਰੀਜ਼ ਕੇ ਜੀ, ਹੈਡ ਇੰਜਰੀਜ਼, ਸਪਾਈਨਲ ਇੰਜਰੀਜ਼ ਅਬਾਊਟ ਔਨ ਐਨ ਐਵਰੇਜ ਜੋ ਹਮ ਦੇਖਤੇ ਥੇ ਵਾਸ ਅਬਾਊਟ 20 ਸਿਵੀਅਰ ਹੈਡ ਇੰਜਰੀਜ਼ ਪਰ ਡੇ, ਵਿਚ ਇਜ਼ ਅਬਾਊਟ 7,000 to 8,000 ਹੈਡ ਇੰਜਰੀਜ਼ ਪਰ ਈਅਰ ਓਨਲੀ ਕਮਿੰਗ ਟੂ PGI। ਨਾਓ ਜੋ ਕਾਮਨ ਹੈਡ ਇੰਜਰੀਜ਼ ਹਮ ਦੇਖਤੇ ਥੇ ਵਰ ਕਾਮਨਲੀ ਦ ਮੋਸਟ ਕਾਮਨ ਹੈਡ ਇੰਜਰੀਜ਼ ਵਰ ਐਂਡ ਦ ਸਪਾਈਨ ਇੰਜਰੀਜ਼ ਵਰ 2-wheeler ਐਕਸੀਡੈਂਟਸ। ਉਸਕੇ ਬਾਅਦ ਸੈਕੰਡ ਮੋਸਟ ਕਾਮਨ ਵਾਸ ਪੈਡੈਸਟ੍ਰੀਅਨ ਜੋ ਲੋਕ ਰੋਡ ਸਾਈਡ ਚੱਲ ਰਹੇ ਹਨ। ਸੋ 2-wheeler ਐਕਸੀਡੈਂਟਸ ਮੇ ਮੋਸਟਲੀ ਦ ਮੋਸਟ ਕਾਮਨ ਕਾਜ ਆਫ ਦ ਐਕਸੀਡੈਂਟ ਵਾਸ ਯਾ ਤੋ ਸਲਿਪ ਹੋ ਗਿਆ ਯਾ ਕਿਸੀ ਨੇ ਮਾਰ ਦਿਆ, ਐਂਡ ਮੋਸਟ ਕੇਸਿਸ ਮੇ ਦੇਰ ਵਾਸ ਨੋ ਹੈਲਮੇਟ। ਸੋ ਬਹੁਤ ਸਟੱਡੀਜ਼ ਇਹ ਹੋ ਚੁੱਕੀ ਹੈ ਕਿ ਹੈਲਮੇਟਸ ਰਿਡਿਊਸ ਦ ਚਾਂਸ ਆਫ ਡੈਥ ਬਾਏ 40% ਐਂਡ ਚਾਂਸਿਸ ਆਫ ਸਿਵੀਅਰ ਇੰਜਰੀ ਟੂ ਦ ਬ੍ਰੇਨ ਬਾਏ 70%। ਸੋ ਇਟ ਇਜ਼ ਇਹ ਹਮਾਰੀ ਖੁਦ ਕੀ ਰਿਸਪੋਂਸਿਬਿਲਿਟੀ ਹੈ ਜੋ 2-wheelers ਪੇ ਹੈ ਕਿ ਉਹ ਹੈਲਮੇਟ ਪਹਿਨੇ। ਜੋ ਹੈਲਮੇਟ ਹੈ ਮੋਟਰ ਵਹੀਕਲ ਹੈਲਮੇਟ ਦੈਟ ਵਾਜ ਇੰਟਰੋਡਿਊਸ ਫਾਰ ਦ ਫਸਟ ਟਾਈਮ ਬਾਏ ਸਰ ਯੂ ਕੇਨਸ ਜੋ ਖੁਦ ਇੱਕ ਨਿਊਰੋਸਰਜਨ ਥੇ ਜਿਨ੍ਹਾਂ ਦੇਖਾ ਕਿ ਵਿਦਾਊਟ ਹੈਲਮੇਟ ਬਹੁਤ ਡੈਥਸ ਹੋ ਰਹੀ ਥੀ। ਸੋ ਯੈਸ ਦ ਮੇਨ ਰਿਸਪੋਂਸਿਬਿਲਿਟੀ ਫਸਟ ਆਫ ਆਲ ਇਜ਼ ਫਾਲੋਇੰਗ ਦ ਰੂਲਸ, ਐਡਵੋਕੇਸੀ ਫਾਰ ਫਾਲੋਇੰਗ ਦ ਰੂਲਸ, ਐਂਡ ਦ ਮੋਸਟ ਇੰਪੋਰਟੈਂਟ ਪਰਸਨ ਇਜ਼ ਦ ਪਰਸਨ ਬਿਹਾਈਂਡ ਦ ਵੀਲ ਜੋ ਗਾੜੀ ਚਲਾ ਰਿਹਾ ਹੈ ਚਾਹੇ 2-wheeler ਹੋ 4-wheeler ਹੋ। ਸੈਕਿੰਡ ਇਜ਼ ਰਿਸਪੈਕਟ ਫਾਰ ਪੈਡੈਸਟ੍ਰੀਅਨਸ ਐਂਡ ਸਾਈਕਲਿਸਟਸ, ਦ ਰਿਸਪੈਕਟ ਉਨਕੇ ਲਈ ਰਿਸਪੈਕਟ ਆਨੀ ਚਾਹੀਏ ਫਰੋਮ ਦ ਪੀਪਲ ਡਰਾਈਵਿੰਗ। ਥਰਡਲੀ ਇਜ਼ ਫਾਲੋਇੰਗ ਦ ਰੂਲਸ ਲਾਈਕ ਸਰ ਸੈਡ, ਡਰੰਕਨ ਡਰਾਈਵਿੰਗ, ਨਾਟ ਵੇਅਰਿੰਗ ਸੀਟ ਬੈਲਟ, ਨਾਟ ਵੇਅਰਿੰਗ ਅ ਹੈਲਮੇਟ, ਯੂਜ਼ਿੰਗ ਸੈੱਲ ਫੋਨ ਵਾਇਲ ਡਰਾਈਵਿੰਗ। ਦੇਰ ਹੈਵ ਬੀਨ ਸਟੱਡੀਜ਼ ਜੋ ਹਮਾਰੀ ਖੁਦ ਕੀ ਸਟੱਡੀ ਹੈ ਕਿ ਅਗਰ ਆਪਕਾ ਬਲੱਡ ਐਲਕੋਹਲ ਲੈਵਲ ਮੋਰ ਦੈਨ 0.05% ਗ੍ਰਾਮ ਪਰ ਪਰਸੈਂਟ ਹੋਤਾ ਹੈ, ਦੇਰ ਇਜ਼ ਅ ਬਿਗ ਚਾਂਸ ਆਫ ਯੂ ਹੈਵਿੰਗ ਅ ਰੋਡ ਟ੍ਰੈਫਿਕ ਐਕਸੀਡੈਂਟ। ਦੈਟ ਇਜ਼ ਓਨਲੀ 2 drinks, ਬਟ ਇਟ ਇੰਕਰੀਜ਼ ਦੀ ਚਾਂਸਿਸ ਬਾਏ 20 times ਇੰਪੇਅਰਮੈਂਟ ਹੋ ਜਾਤੀ ਹੈ ਜਜਮੈਂਟ ਕੀ। ਸੋ ਸੀਟ ਬੈਲਟ ਪਹਿਨਣਾ, ਦਿਸ ਇਜ਼ WHO ਡਾਟਾ ਦੈਟ ਵੇਅਰਿੰਗ ਅ ਸੀਟ ਬੈਲਟ ਰਿਡਿਊਸਿਸ ਡੈਥ ਇਨ 4-wheelers ਬਾਏ 40% ਟੂ 65%।
So, ye sab follow karna. Thirdly, as a doctor, I would like to say is involvement of the community. Community ko involve karna to educate them that this has to be followed. Aapne discipline kar rakhna hai, aapne kya karna hai, aapne road pe kaise karna hai, agar aap koi road traffic accident dekhe, to aap kya kare? Yeh bahut zaruri hai. For example, I would like to say, sir had to come on stage, but we did not have any way to get him except picking up his wheelchair. So we have to be sensitive towards people who are suffering from road traffic accidents and also providing care for people jinka ho jaye accident. Basics jaise agar injury hoti hai, kitne jaldi ambulance pahunchti hai, kitne jaldi hospital lati hai, kya jab on the site accident hua tha kisi ne CPR kiya. Agar yahi log jinka accident hota hai, jinko head injury ya spinal injury hoti hai, wo hospital pahunch jate hain jaldi, we can save more than 50% of these patients jitne aaj ke date mein bach rahe hain. And believe me, I was surprised when I was working in PGI ki patient aa raha hai 200 km dur se, 300 km dur se head injury ke baad. Matlab jis cheez ko 15 minute mein hospital mein pahunchna chahiye, wo 5 ghante, 6 ghante, 24 ghante, places of Himachal ek ek do do din baad aata tha, jab tak it is too late for them. So overall as a community we should promote, jaise aaj ab hum kar rahe hain, this is very important that road traffic injuries are very dangerous. Aap dekhiye, after tuberculosis, probably cancers, heart attacks, this is one of the leading causes of death in our country. Main ek isme add aapse karwana chahunga, aapne kaha ki daily around 20 head injuries ke cases aapke paas pahunch rahe hain, to wo Punjab mein India level ke upar bahut zyada hogi. मैं इनफैक्ट दो चीजें समझनी चाह रहा हूं कि एक तो उसमें सर्वाइवल रेट क्या रहता है और पॉइंट नंबर टू कि जो उनके रिलेटिव्स होते हैं वो इस चीज को रियलाइज करते हैं कि अगर हेलमेट होता. आपने जिक्र किया, मैं आपको एक रोड सेफ्टी की हम बात कर रहे हैं तो एक जो मिनिस्ट्री ऑफ रोड ट्रांसपोर्ट ऑफ इंडिया है उनका एक आंकड़ा है कि लगभग 50,000 मौतें रोड क्रैश में उन लोगों की हुई हैं जिन्होंने हेलमेट नहीं डाला था. सोई साहब ने जिक्र किया कि अराउंड 1,70,000 पीपल हैं जो रोड क्रैश में जिनकी डेथ हो गई और करीब 16,000 लोग हैं जिन्होंने सीट बेल्ट नहीं डाली थी वो उनकी डेथ हो गई. आप कह सकते हैं कि अराउंड 1,70,000 में से करीब करीब 70,000 ऐसे लोग हैं जो अपनी गलती से चले गए, नहीं चाहता कोई जाना. मैं ये समझना चाह रहा हूं कि जो उनके रिलेटिव्स होते हैं या लोग होते हैं वो कम से कम वो समझ पाते हैं इस चीज को. हाँ बिल्कुल, देखिए फर्स्ट ऑफ ऑल जस्ट चांसेस ऑफ डाइंग after a road traffic accident is 26 times more when you are on a two wheeler compared to a four wheeler. So jo ek insaan two wheeler pe hai uske liye to ye rules follow karna bahut hi important hai. Two wheeler will never cause injury or death to anybody else as compared to four wheeler. Commonly four wheeler causes more injury to the other person jisko usne mara hota hai. अब जो सर ने बताया है कि ऑन एन एवरेज 1 लाख देर आर अबाउट 5 लाख एक्सीडेंट्स पर ईयर अगर है तो 1.7 to 2 लाख पीपल आर डाइंग ऑन द रोड्स विच मेक्स इट अबाउट 500 पर डे एंड 3 पीपल डाइंग एवरी 1 पर्सन डाइंग एवरी 2 to 3 मिनट्स. तो आप देख लीजिए बहुत बहुत ज्यादा कॉमन है ये. मोस्टली अनफॉर्चुनेटली जो पेरेंट्स आते हैं हमारे पास दे कम क्राइंग डिसअपॉइंटेड कि बच्चे ने हेलमेट नहीं पहना था. हम बोलते रह गए लेकिन उसने हेलमेट नहीं पहना था. बड़ा हमारा एक एक टाइम पे तो जोक हो गया था कि उसका सर तो टूट गया हाथ नहीं टूटा,
क्योंकि उसने हेलमेट यहाँ लटकाया हुआ था। तो ये लोग हेलमेट होने के बावजूद भी पहनेंगे नहीं। तो ये लोगों में हमारे को यही एजुकेट करना है कि देखिए आप चलाइए, जिसने टू व्हीलर चलाना है उसने चलाना ही है, बट आपने हेलमेट पहनना है, और वो भी ऐसा हेलमेट विच इज अकॉर्डिंग टू द इंटरनेशनल नॉर्म्स। इन अ रीसेंट स्टडी सिर्फ 38% ऑफ द पीपल जो हेलमेट पहन रहे थे उनके ISI मार्क हेलमेट्स थे, बाकियों के हेलमेट्स वर नॉट इवन मैचिंग द सेफ्टी नॉर्म्स। तो वो जो कहते हैं ना कि हेलमेट गिरा और हेलमेट टूटा नहीं, वो गलत है। आइडली आफ्टर एवरी फॉल द हेलमेट शुड ब्रेक एंड यू शुड गेट अ फ्रेश हेलमेट। अगर आपने बहुत ज्यादा ऐसा भी हेलमेट पहन लिया जो रोड साइड मिल रहे हैं, जो बहुत हार्ड हेलमेट्स होते हैं, टूटते नहीं है, इनवेरिएबली वो पेशेंट की सर्वाइकल स्पाइन तोड़ देते हैं। तो आपके हेलमेट्स ऑल्सो शुड बी ऑफ गुड क्वालिटी, बट दिस एजुकेशन हैज टू कम फ्रॉम आर साइड टू द पीपल कि देखिए वी कैन सेव सो मेनी लाइव्स। मोटरसाइकिल्स गिरेंगी, दे विल फॉल, बट वी कैन सेव 60% ऑफ दोस पीपल बाय जस्ट वेयरिंग अ हेलमेट। आपके जो सीट बेल्ट्स का जो रूल है, जो हम लोग सीट बेल्ट्स यूज करते हैं, यस इन आर सिटी इन दिस रीजन पीपल आर वेयरिंग सीट बेल्ट्स, बट अभी भी बैक सीट पे कोई सीट बेल्ट नहीं पहन रहा। देर आर मोस्ट कार्स हैव एयर बैग्स ऑन द फ्रंट, पीछे नहीं होते। तो बहुत बार ऐसे होता है कि जो कोलिजन होते हैं पीछे वाले को ज्यादा चोट लगी होती है एज कम्पेयर टू द ड्राइवर। सेकेंडली अभी भी हमारे पास बिकॉज इट इज एक्सपेंसिव बट वी डू नॉट हैव रिस्ट्रेनिंग ऑफ चिल्ड्रेन की कार सीट्स यूज करनी है बच्चों के केस में। बहुत कंट्रीज में इट इज कंपल्सरी टिल अ पर्टिकुलर एज की बच्चे को कार सीट में ही बिठाना है और उसको कार सीट के अलावा नॉर्मल सीट पे नहीं बैठ सकता, बिकॉज हमने देखा इंजरीज में कि बच्चे कार से बाहर गिरते हुए या शीशे में चले जाते हैं। तो बच्चों में बहुत इंजरीज होती हैं। थर्डली वी हैव टू ऑल्सो फॉलो सर्टन रूल्स। देर इज मैं लोगों से ये बोलना चाहता हूँ कि जैसे आजकल हम देखते हैं रोड्स पे आपके गाड़ियों के सामने ग्रिल्स लगी होती हैं, ये दिस बिहेवियर हैज टू कम फ्रॉम अस नाउ। वो जो ग्रिल्स होती हैं आइडियली दिस शुड नॉट बी अलाउड। जब भी गाड़ी में इम्पैक्ट होता है वो ग्रिल इम्पैक्ट कम करती है गाड़ी का, लेकिन आपके वो एयर बैग्स नहीं खोलने देती है। सो आइडियली दोस कार्स आर नॉट सपोज टू हैव दोस एक्स्ट्रा ग्रिल्स। कार पे इम्पैक्ट होता है, इट शुड फील द इम्पैक्ट एंड द एयर बैग शुड ओपन। सो देखिए मैन्युफैक्चरिंग इम्प्लीमेंटेशन फ्रॉम आर साइड एंड ऑल्सो फॉलोइंग रूल्स फ्रॉम द ड्राइवर आर ऑल वेरी इंपॉर्टेंट। एंड एज अ न्यूरोसर्जन जो हेड इंजरी और स्पाइन इंजरीज हम लोग ऑपरेट करते हैं, हमें बहुत दुख होता है कि इन द पास्ट 10 years नथिंग हैज इम्प्रूव्ड। विद द बेटर इकोनॉमिक ग्रोथ ऑफ द कंट्रीज द रोड्स आर बिकमिंग बेटर, फास्टर, ट्रैफिक फास्ट हो गया है, बट रोड ट्रैफिक इंजरीज दैट इज हाई स्पीड इंजरीज बहुत बढ़ गई हैं। मैं एक चीज मेंशन करता हूं क्योंकि सोशल मीडिया का जमाना है, डॉक्टर साहब बहुत सारी रील्स हम भी देखते हैं आप भी देखते होंगे, होपफुली कि आप सबकी एक एक अलग अलग रील इतनी वायरल हो जाए कि लोगों तक पहुंचे। कई बार बहुत सारी चीजें लेट हो जाती हैं पहुंचने में और बाद में पता लगता है कि अच्छा यार ये तो मैं कर ही सकता था, इसमें क्या दिक्कत थी। कई लोगों को पता भी होता लेकिन फिर भी नहीं करते वो। मैं एक और चीज ऐड करना चाहता हूं इसमें, आप बात करते हैं इकोनॉमिक बर्डन ऑफ रोड ट्रैफिक इंजरी। जो इकोनॉमिक बर्डन सर्व डिग्री ऑफ एक हेड इंजरी या एक स्पाइन इंजरी को पेशेंट जो होता है, जो फैमिली पे इकोनॉमिक बर्डन आता है आफ्टर द इंजरी, इट इज अनइमेजिनेबल।
लोगों के घर बिक जाते हैं, लैंड्स बिक जाते हैं, बिल्कुल फैमिलीज खत्म हो जाती है जब एक आपको एक पैराप्लीजिक जिसका पैर नहीं चल रहा है या क्वाड्रिपलीजिक के हाथ पैर कुछ नहीं चल रहा या हेड इंजरी के पेशेंट को घर ले जाना है. द गवर्नमेंट हैज स्टार्टेड अ वंडरफुल हेल्थ स्कीम कॉल्ड आयुष्मान भारत, लेकिन आपको रियलाइज करना है कि वो स्कीम तब तक है जब तक आप हॉस्पिटल में हो. एक बार आपकी ट्रीटमेंट हो गई और आप घर ले जाते हो, और अगर आप एक लोअर मिडिल क्लास या पुअर बैकग्राउंड से हैं, तो आप ऐसे पेशेंट को या ऐसे व्यक्ति को घर पे नहीं रख पाते हो. इवेंचुअली वो मोस्ट ऑफ देम 80% विल डाई बिकॉज ऑफ लैक ऑफ केयर. तो ये बोलना कि महंगा हेलमेट नहीं खरीदना चाहते हम लोग या सेफ्टी वाली गाड़ी नहीं खरीदना चाहते, दी फाइनेंशियल जो आपके इकोनॉमिक बर्डन आफ्टर इंजरी होता है वो बहुत ज्यादा है, बहुत ज्यादा कई गुना बढ़ जाता है, कई गुना बढ़ जाता है. सिद्धू साहब तुसी तो इस चीज चो निकले हो जिहड़ी इन्होंने जिक्र किया कि तुहाडा किन्ने साल पहले एक्सीडेंट होया जो स्पाइन इंजरी हुई, और तुसी उस चीज स्पीड नू जिसका यह जिक्र कर रहे अपने ते हंडाया है ना, महसूस किया परिवार ने भी सारे ने 10-15 साल तो आप लगातार इस इशू ते डिबेट्स करते आ रहे हैं, तुसी संस्था बनाई अराइव सेफ, मतलब अल्टीमेटली उस तो बाद ही तुसी इन्हां चीजां नू फील कीता रियलाइज कीता जदों तुहाडे नाल इह मिस हैपनिंग हुई. बिल्कुल, मैं जब मेरा हादसा होया मैं उस वेले 26 सालां दा सी, ते हुण मैं दुबारा तो 27 साल दा होया. मैं तां कह रहा व्हीलचेयर वाली लाइफ है उस 27 सालां दी है. 27 साल ਉਹ ਮੈਂ ਖੁਸ਼ਕਿਸਮਤ ਹੈ ਕਿ ਮੇਰੇ ਪਰਿਵਾਰ ਨੇ ਘਰਦਿਆਂ ਨੇ ਮੇਰੀ ਇੰਨੀ ਟੇਕ ਕੇਅਰ ਕੀਤੀ ਹੈ ਕਿ ਮੈਂ ਇੱਥੇ 27 ਸਾਲਾਂ ਬਾਅਦ ਵੀ ਬੈਠ ਕੇ ਗੱਲਬਾਤ ਕਰ ਸਕਦੇ ਹਾਂ. ਬਟ ਓਨੈਸਟਲੀ ਉਹ ਤੋਂ ਪਹਿਲਾਂ ਜਦ ਮੈਂ ਕਿਤੇ ਮੋਟਰਸਾਈਕਲ ਆਪ ਚਲਾਉਂਦਾ ਹੁੰਦਾ ਸੀ, ਗੱਡੀ ਨਾਲੋਂ ਜ਼ਿਆਦਾ ਮੈਨੂੰ ਮੋਟਰਸਾਈਕਲ ਚਲਾਉਣ ਦਾ ਸ਼ੌਕ ਸੀ, ਮੈਨੂੰ ਵੀ ਕੋਈ ਡਰ ਨਹੀਂ ਸੀ ਹੁੰਦਾ ਕਿ ਬਈ ਮੈਂ ਜਾ ਰਿਹਾ ਹਾਂ ਬਈ ਕੁਛ ਟੁੱਟੇਗਾ, ਰਾਈਟ ਨੌਲੇਜ ਹੁੰਦੀ ਹੈ ਵੀ ਚਲੋ ਲੱਤ ਟੁੱਟ ਜਾਏਗੀ 6 ਮਹੀਨੇ ਠੀਕ ਹੋ ਜਾਏਗੀ, ਦੈਟਸ ਮੈਕਸਿਮਮ, ਕੋਈ ਡਰ ਹੀ ਨਹੀਂ ਹੁੰਦਾ. ਸੋ ਚੀਜ਼ ਪ੍ਰੈਕਟੀਕਲੀ ਆਪ ਉਹ ਕਰਕੇ ਦੇਖੀ ਹੋਈ ਹੈ ਕਿ ਬਈ ਜਦ ਤੱਕ ਆਪਣੇ ਨਾਲ ਨਹੀਂ ਹੁੰਦਾ ਵੀ ਉਸ ਤੋਂ ਬਾਅਦ ਲੱਗਿਆ ਕਿ ਮੈਂ ਇਸ ਚੀਜ਼ ਲਈ ਕੰਮ ਕਰਾਂ, ਇਸ ਚੀਜ਼ ਬਾਰੇ ਲੋਕਾਂ ਨੂੰ ਜਾਗਰੂਕ ਕਰੀਏ, ਅਵੇਅਰ ਕਰੀਏ ਤਾਂ ਕਿ ਕੁਛ ਪਰਸੈਂਟ ਤੱਕ ਤੇ ਕੋਈ ਫਰਕ ਪੈ ਸਕੇ. ਬਿਲਕੁਲ, ਕਿਉਂਕਿ ਜਿਹੜੇ ਆਪਾਂ ਆਂਕੜਿਆਂ ਦੀ ਗੱਲ ਕਰ ਰਹੇ ਹਾਂ ਜੀ, ਇੱਕ ਡੈਥ ਦੇ ਪਿੱਛੇ ਤਕਰੀਬਨ 3 ਜਾਂ 4 ਸੀਰੀਅਸ ਇੰਜਰੀਜ਼ ਹੈਗੀਆਂ ਜਿਹੜੀਆਂ ਲਾਈਫ ਆਲਟਰਿੰਗ ਆ, ਸਾਰੀ ਜ਼ਿੰਦਗੀ ਬੰਦੇ ਦੀ ਬਦਲ ਜਾਂਦੀ ਹੈ. ਸੋ ਹੁਣ ਇਹ ਹੈ ਕਿ ਬਈ ਇੱਕ ਤਾਂ ਹੁੰਦਾ ਕਿ ਬਈ ਆਪਾਂ ਆਂਕੜੇ ਦੇਖ ਰਹੇ ਹਾਂ, ਇੱਕ ਹੁੰਦਾ ਜਦ ਤੁਹਾਡੇ ਆਪ ਦੇ ਨਾਲ ਉਹ ਵਾਪਰ ਰਿਹਾ ਹੁੰਦਾ, ਠੀਕ ਹੈ. ਸੋ ਇਟ ਇਜ਼ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਦਿਸ ਕਿ ਇਟਸ ਅ ਸਾਇੰਸ. ਇਹਦੇ ਵਿੱਚ ਇਹ ਨਹੀਂ ਹੈ ਕਿ ਬਈ ਆਪਣੇ ਪਿਛਲੇ ਜਨਮਾਂ ਦੇ ਕੋਈ ਕਰਮਾਂ ਦਾ ਉਹ ਸੀ, ਜੇ ਉਹ ਸੀਗਾ ਸਪੋਜ਼ ਮੇਰਾ ਸੀ ਤਾਂ ਮੇਰੇ ਘਰਦਿਆਂ ਦਾ ਤਾਂ ਨੈਚੁਰਲੀ ਨਹੀਂ ਸੀ, ਉਹ ਵੀ ਉਨਾ ਕੀ ਦੁੱਖ ਭੋਗ ਰਿਹਾ ਜਿੰਨਾ ਮੈਂ ਭੋਗ ਰਿਹਾ, ਤੇ ਮੈਂ ਇਕੱਲਾ ਨਹੀਂ ਹੁੰਦਾ, ਸਫ਼ਰ ਕਰਦਾ ਪੂਰਾ ਪਰਿਵਾਰ ਸਫ਼ਰ, ਪੂਰਾ ਪਰਿਵਾਰ. ਤੇ ਇਹ ਆਪਣੇ ਦੇਸ਼ ਦੀ ਜੇ ਆਪਾਂ ਆਬਾਦੀ ਦੇਖੀਏ ਤਾਂ ਤੁਸੀਂ ਇਹ ਲਾਓ ਕਿ ਵੀ ਇਸ ਵੇਲੇ ਲੱਖਾਂ ਬੰਦੇ ਆ ਜਿਹੜੇ ਕਿ ਕਿਸੇ ਨਾ ਕਿਸੇ ਏਦਾਂ ਦੀ ਪ੍ਰੋਬਲਮ ਕਰਕੇ ਘਰ ਬੈਠੇ ਜੂਝ ਰਹੇ ਆ. ਸੋ ਜੇ ਆਪਣਾ ਇੱਕ ਘੰਟੇ ਦਾ ਇਹ ਪ੍ਰੋਗਰਾਮ ਹੋਵੇ ਤਾਂ ਇੰਨੀ ਦੇਰ ਦੇ ਵਿੱਚ ਜੇ 3 ਦੀ ਐਵਰੇਜ ਹੋਵੇ ਪਰ ਮਿੰਟ ਤਾਂ ਤੁਸੀਂ ਦੇਖ ਲਓ ਵੀ 25-30 ਬੰਦੇ ਹੋਰ ਆਪਣੀ ਜਾਨ ਗਵਾ ਬੈਠਣਗੇ ਤੇ ਉਹ ਤੋਂ ਕਿੰਨੇ ਗੁਣਾ ਜ਼ਿਆਦਾ ਜਿਹੜੇ ਫੱਟੜ ਹੋ ਜਾਣਗੇ. ਸੋ ਇਟ ਸਟਾਰਟਸ ਵਿਦ ਅਸ, ਬਟ ਉਨੀ ਹੀ ਜ਼ਿੰਮੇਵਾਰੀ ਜੋ ਆਪਣੇ ਸਿਸਟਮ ਦੀ ਹੈਗੀ ਆ. ਹੁਣ ਆਪਾਂ ਸਾਰੇ ਤਕਰੀਬਨ ਜਹਾਜ਼ ਤੇ ਫਲਾਈ ਕਰਦੇ ਹਾਂ, ਮੇਰੇ ਬ੍ਰਦਰ ਪਾਇਲਟ ਹੈ, ਸੋ ਹੀ ਫਲਾਈਜ਼ 787 ਬੋਇੰਗ. ਸੋ ਜਹਾਜ਼ ਦੇ ਵਿੱਚ ਪਾਇਲਟ ਦੀ ਟ੍ਰੇਨਿੰਗ ਤੋਂ ਲੈ ਕੇ
ਹਰ ਵਾਰੀ ਜਿਹੜੇ ਆਪਾਂ ਪੈਸੇਂਜਰ ਬੈਠੇ ਹੁੰਦੇ ਆ ਆਪਾਂ ਨੂੰ ਅਨਾਊਂਸਮੈਂਟ ਹੁੰਦੀ ਹੈ ਕਿ ਵੀ ਇਨ ਕੇਸ ਆਫ ਐਮਰਜੈਂਸੀ ਆਪਾਂ ਕੀ ਕਰਨਾ, ਬੈਲਟ ਲਾਉਣੀ ਜ਼ਰੂਰੀ ਹੈ, ਉਹ ਤਾਂ ਕਰਕੇ ਆ ਵੀ ਜਦ ਜਹਾਜ਼ ਟੇਕ ਆਫ ਕਰਦਾ ਜਾਂ ਲੈਂਡ ਕਰਦਾ ਤਾਂ ਇਕੱਲੀ ਇਕੱਲੀ ਚੀਜ਼ ਆਪਣੀ ਬੰਨੀ ਹੋਈ ਹੁੰਦੀ ਹੈ, ਨਾ ਵੀ ਕੋਈ ਚੀਜ਼ ਏਦਾਂ ਨਹੀਂ ਵੀ ਰੁੜਦੀ ਚਲੇ ਜਾਵੇ। ਹੁਣ ਆਪਾਂ ਗੱਡੀਆਂ ਦੀ ਗੱਲ ਕਰ ਰਹੇ ਹਾਂ, ਕਾਰਾਂ ਦੀ ਕਰ ਰਹੇ ਹਾਂ, ਤਾਂ ਸੀਟ ਬੈਲਟ ਤਾਂ ਆਪਾਂ ਲਾ ਲੈਂਦੇ ਹਾਂ, ਅੱਗੇ ਆਪਣੇ ਇੱਕ ਬੋਟਲ ਪਈ ਹੁੰਦੀ ਹੈ ਪਰਫਿਊਮ ਦੀ, ਸੋ ਆਪਾਂ ਨੂੰ ਇਹ ਨਹੀਂ ਖਿਆਲ ਹੁੰਦਾ ਵੀ ਜੇ ਗੱਡੀ ਦੀ ਕਿਤੇ ਸਡਨ ਬ੍ਰੇਕਿੰਗ ਹੋ ਗਈ ਜਾਂ ਕੋਈ ਪੋਟ ਹੋਲ ਆ ਗਿਆ, ਉਹ ਜਿਹੜੀ ਬੋਟਲ ਹੈ ਉਹਨੇ ਕਿੰਨੀ ਕੁ ਵੈਲੋਸਿਟੀ ਤੇ ਜਿਹੜੀ ਸਪੀਡ ਤੇ ਗੱਡੀ 'ਚ ਘੁੰਮਣਾ ਤੇ ਉਹੀ ਆਪਣੇ ਲੱਗ ਸਕਦੀ ਹੈ। ਜਿਹੜਾ ਪਿਛਲੀ ਸੀਟ ਤੇ ਬੈਠਾ ਹੁੰਦਾ, ਮੈਂ ਵੀ ਜਦ ਮੇਰਾ ਐਕਸੀਡੈਂਟ ਹੋਇਆ ਮੈਂ ਪਿਛਲੀ ਸੀਟ ਤੇ ਬੈਠਾ ਸੀ, ਮੈਂ ਵੀ ਇੱਦਾਂ ਹੀ ਆਰਾਮ ਨਾਲ ਕੰਫਰਟੇਬਲ ਬੈਠਾ ਸੀ, ਕਹਿਣੇ ਨੂੰ ਕੰਫਰਟੇਬਲ। ਬਟ ਜਿਹੜਾ ਬੰਦਾ ਪਿਛਲੀ ਸੀਟ ਤੇ ਬੈਠਾ ਹੁੰਦਾ ਉਹਨੂੰ ਇਹ ਅਹਿਸਾਸ ਕਰਨ ਦੀ ਲੋੜ ਜ਼ਿਆਦਾ ਗੱਡੀ ਦੇ ਵਿੱਚ, ਖਾਸ ਤੌਰ ਤੇ ਜਿਹੜਾ ਅੱਗੇ ਬੈਠਾ ਨਾ ਜਿਹੜਾ ਗੱਡੀ ਚਲਾ ਰਿਹਾ ਉਹਨੂੰ ਮਾਈਕਰੋ ਸੈਕਿੰਡ ਪਹਿਲਾਂ ਪਤਾ ਲੱਗ ਜਾਣਾ ਵੀ ਕੀ ਹੋ ਰਿਹਾ, ਪਿਛਲੇ ਜਿਹੜਾ ਪਿਛਲਾ ਉਹਨੂੰ ਨਹੀਂ ਪਤਾ ਲੱਗਣਾ, ਉਹਦੇ ਇੰਜਰੀ ਰੈਲੇਟਿਵਲੀ ਜ਼ਿਆਦਾ ਹੁੰਦੀ ਹੈ ਤੇ ਉਹ ਖਾਸ ਤੌਰ ਤੇ ਹੈਡ ਇੰਜਰੀ ਜਾਂ ਸਪਾਈਨਲ ਇੰਜਰੀ ਹੁੰਦੀ ਹੈ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਜਿਹੜਾ ਬੱਚਾ ਉਹ ਉੱਡਦਾ ਪਿਛਲੀ ਸੀਟ ਤੋਂ ਬਾਹਰ ਜਾਂਦਾ। ਜਸਪਾਲ ਪੱਟੀ ਸਾਹਿਬ ਦੀ ਡੈਥ ਹੋਈ ਸੀ, ਉਹ ਪਿਛਲੀ ਸੀਟ ਤੇ ਬੈਠੇ ਸੀ, ਉਹਨਾਂ ਦਾ ਬੇਟਾ ਚਲਾ ਰਹੇ ਸੀ ਅੱਗੇ ਤੇ ਉਹ ਬਚ ਗਏ ਤੇ ਉਹਨਾਂ ਦੀ ਡੈਥ ਹੋ ਗਈ ਸੀ, ਪਿੱਛੇ ਦੋ ਜਾਣੇ ਬੈਠੇ ਸੀ ਦੋਨਾਂ ਦੀ। ਸੋ ਇਹ ਸਾਇੰਸ ਹੈ, ਰੱਬ ਦਾ ਕੀਤਾ ਹੋਇਆ ਨਹੀਂ ਹੈ, ਸਾਇੰਸ ਐਂਡ ਵੀ ਹੈਵ ਟੂ ਅੰਡਰਸਟੈਂਡ ਦਿਸ ਕਿ ਵੀ ਹੈਵ ਟੂ ਫੋਲੋ ਜਿਹੜੇ ਕਿ ਰੂਲਸ ਆਫ ਨੇਚਰ ਹੈਗੇ ਆ, ਰੂਲਸ ਆਫ ਫੋਰਸ ਆ, ਹੈਗੀ ਤਾਂ ਇਹ ਸਾਰੀ ਫੋਰਸ ਹੈ ਨਾ ਵੀ ਆਪਾਂ ਕਿੰਨੀ ਸਪੀਡ ਤੇ ਜਾ ਰਹੇ ਹਾਂ, ਸੋ ਉਹ ਫੋਰਸ ਨੂੰ ਆਪਾਂ ਕੰਟਰੋਲ ਕਰਕੇ ਰੱਖਣਾ। ਹੁਣ ਚੰਡੀਗੜ੍ਹ ਦੀ ਜੇ ਆਪਾਂ ਗੱਲ ਕਰੀਏ ਕਿਉਂਕਿ ਕੈਮਰਾਜ਼ ਲੱਗੇ ਹੋਏ ਆ, ਆਪਾਂ ਸਪੀਡ ਦੀ ਗੱਲ ਕਰ ਰਹੇ ਸੀ ਵੀ 60 ਦੀ ਸਪੀਡ ਆ ਤੇ ਲੋਕਾਂ ਨੂੰ ਫੋਲੋ ਕਰ ਰਹੇ ਆ, ਡਰ ਕਰਕੇ ਕਰ ਰਹੇ ਹਾਂ, ਡਰ ਕਰਕੇ ਕਰ। ਸੋ ਜੇ ਇਹੀ ਚੀਜ਼ ਨੂੰ ਆਪਾਂ ਜ਼ਿੰਮੇਵਾਰੀ ਘੱਟ ਹੈ, ਡਰ ਜ਼ਿਆਦਾ ਹੈ, ਬਿਲਕੁਲ, ਜਦੋਂ ਕਿ ਉਲਟ ਹੋਣਾ ਚਾਹੀਦਾ, ਬਿਲਕੁਲ। ਸੋ ਦੈਟਸ ਹਾਊ ਇਟ ਇਜ਼, ਤੇ ਬਾਣੀ ਚ ਵੀ ਲਿਖਿਆ ਕਿ ਵੀ ਇਹ ਸਾਰਾ ਕੁਝ ਆਪਣਾ ਜਿਹੜਾ ਸਿਸਟਮ ਚੱਲ ਰਿਹਾ ਨੇਚਰ ਦਾ ਇੱਕ ਭੈ ਚੱਲ ਰਿਹਾ, ਚਾਹੇ ਭੈ ਕਹਿ ਲੋ ਚਾਹੇ ਡਿਸਿਪਲਿਨ ਕਹਿ ਲੋ। ਸੋ ਇਹ ਡਿਸਿਪਲਿਨ ਆਪਣੇ ਤੋਂ ਸ਼ੁਰੂ ਹੁੰਦਾ ਤੇ ਉਹਦੇ ਵਿੱਚ ਹੀ ਜਿਹੜੀਆਂ ਐਨਫੋਰਸਮੈਂਟ ਏਜੰਸੀਜ਼ ਆ ਜਾਂ ਚਾਹੇ ਸੜਕਾਂ ਬਣਾਉਣ ਵਾਲੀਆਂ ਜਾਂ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਲੀ ਏਜੰਸੀ ਦਾ ਹਰੇਕ ਦਾ ਇੱਕ ਰੋਲ ਹੈ। ਸੋ ਵੀ ਸ਼ੁਡ ਆਲ ਬੀ ਇਕੁਅਲੀ ਰਿਸਪੋਂਸੀਬਲ ਇੰਡੀਵਿਜੂਅਲੀ, ਹਰ ਇੱਕ ਬੰਦੇ ਦੀ ਉਨੀ ਜ਼ਿੰਮੇਵਾਰੀ ਬਣ ਜਾਂਦੀ। ਸੋਈ ਸਾਹਿਬ ਮੈਂ ਇੱਕ ਹੋਰ ਪੁਆਇੰਟ ਵਾਲੇ ਪਾਸੇ ਵਧਾਂ, ਕਿਉਂਕਿ ਚਾਹੇ ਉਹ ਬੈਕ ਸੀਟ ਦੇ ਉੱਪਰ ਸੀਟ ਬੈਲਟ ਲਗਾਉਣੀ ਹੋਵੇ, ਹੈਲਮਟ ਲਗਾਉਣਾ ਹੋਵੇ, ਪੈਦਲ ਚੱਲਣ ਲੱਗੇ ਬਹੁਤ ਧਿਆਨ ਰੱਖਣਾ ਹੋਵੇ, ਇਹ ਸਾਰੀਆਂ ਗੱਲਾਂ ਹੈਗੀਆਂ, ਪਰ ਕਿਹੜੇ ਪੁਆਇੰਟ ਦੇ ਉੱਤੇ ਤੁਹਾਨੂੰ ਲੱਗਦਾ ਕਿ ਆਪਾਂ ਲੈਕ ਕਰ ਰਹੇ ਹਾਂ? ਜਦੋਂ ਮੈਂ ਸਕੂਲ ਸਿਲੇਬਸ ਦਾ ਜ਼ਿਕਰ ਕਰਦਾ ਤਾਂ ਜ਼ਿਆਦਾ ਉਸ ਦੇ ਵਿੱਚ ਕੋਈ ਮੈਂਸ਼ਨ ਨਹੀਂ ਹੈ। ਆਮ ਤੌਰ ਤੇ ਇੱਕ ਜਦੋਂ ਬੱਚਾ 18 ਸਾਲ ਦਾ ਹੋ ਜਾਂਦਾ ਉਹਨੇ ਡਰਾਈਵਿੰਗ ਲਾਇਸੈਂਸ ਲੈਣਾ, ਉਸਦਾ ਲਰਨਿੰਗ ਲਾਇਸੈਂਸ ਬਣੇਗਾ, ਉਹ 2-4-6 ਮਹੀਨੇ ਹੁੰਦੇ ਆ ਜਿਸ ਦੇ ਵਿੱਚ ਉਹਨੇ ਸਿੱਖਣਾ ਸਮਝਣਾ। ਮੈਂ ਇਹ ਵੀ ਇੱਕ ਪੁਆਇੰਟ ਕਹਾਂ ਕਿ ਜਿਹੜੀਆਂ ਸੜਕ ਦੇ ਉੱਤੇ ਆਪਣੀਆਂ ਪੱਟੀਆਂ ਬਣੀਆਂ ਹੋਈਆਂ, ਕੋਈ ਵਾਈਟ ਹੈ, ਕੋਈ ਯੈਲੋ ਹੈ, ਮੋਸਟ ਆਫ ਦਾ ਪੀਪਲ ਉਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਦਾ ਮਤਲਬ ਕੀ ਹੈ, ਇਹ ਇੱਕ ਫੈਕਟ ਹੈ ਇਹ। ਤਾਂ ਇਹ ਆਪਾਂ ਲੈਕ ਕਿੱਥੇ ਕਰ ਰਹੇ ਹਾਂ? ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਬਹੁਤ ਸਾਰੇ ਆਪਾਂ ਇਸ ਤਰੀਕੇ ਦੇ ਪ੍ਰੋਗਰਾਮ ਹੁੰਦੇ ਆ, ਪਰ ਫਿਰ ਉਹ ਕਹਿੰਦੇ ਨਾ ਪੰਜਾਬੀ 'ਚ ਕਿ ਪਰਨਾਲਾ ਉੱਥੇ ਦਾ ਉੱਥੇ, ਗੱਲ ਅੱਗੇ ਵੱਧ ਨਹੀਂ ਪਾਉਂਦੇ। ਔਰ ਬਹੁਤ ਸਾਰੇ ਪੜ੍ਹੇ ਲਿਖੇ ਲੋਕ ਹੈ ਜਿਹੜੇ, ਜਿਹਨਾਂ ਨੂੰ ਸਭ ਕੁਝ ਪਤਾ ਕਿ ਹਾਂ ਨਹੀਂ ਹੋਣਾ ਚਾਹੀਦਾ, ਇਹ ਨਹੀਂ ਕਰਨਾ, ਉਹ ਵੀ ਕਰਦੇ। ਦੇਖੋ, ਬੜਾ ਅੱਛਾ ਕੁਐਸਚਨ ਤੁਸੀਂ ਕੀਤਾ ਹੈ। ਇਹ 'ਚ ਨਾ ਯੂਰਪ ਐਂਡ ਅਮੈਰੀਕਾ, ਹਿੰਦੁਸਤਾਨ 'ਚ ਵੀ ਹੋ ਗਿਆ ਕਿ ਕੈਚ ਦਮ ਯੰਗ, ਕਿ ਜਿਹੜੇ ਬੱਚੇ ਛੋਟੇ ਛੋਟੇ ਆ ਨਾ ਉਹਨਾਂ ਨੂੰ ਉਦੋਂ ਹੀ ਫੜ ਲਓ ਜਦੋਂ ਨਰਸਰੀ ਕੇਜੀ 'ਚ ਬੱਚਿਆਂ ਨੂੰ ਅਸੀਂ ਮੋਰਲ ਸਾਇੰਸ ਪੜ੍ਹਾਉਂਦੇ ਹਾਂ, ਤੇ ਵਾਈ ਨੋਟ ਟੂ ਟੀਚ ਦੈਮ ਦੀ ਰੋਡ ਸੇਫਟੀ ਰੂਲਸ, ਉਹਨਾਂ ਨੂੰ ਉਦੋਂ ਹੀ ਰੋਡ ਸੇਫਟੀ ਰੂਲਸ ਵੀ ਪੜ੍ਹਾਉਣੇ ਸ਼ੁਰੂ ਕਰ ਦਈਏ। ਤੇ ਇੱਕ ਨਾ ਸਾਈਕਲ ਆਫ ਐਕਸੀਲੈਂਸ ਹੁੰਦਾ ਹੈ, ਕਿ ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਸਾਈਕਲ ਚਲਾਉਣਾ ਸਿੱਖਿਆ ਸੀਗਾ, ਪਹਿਲਾਂ ਅਸੀਂ ਦੇਖਦੇ ਸੀਗੇ ਸਾਡਾ ਪੈਡਲ ਕਿੱਥੇ ਹੈ, ਬ੍ਰੇਕ ਕਿੱਥੇ ਹੈ,
ਸਾਡਾ ਰਸਤਾ ਕਿੱਧਰ ਹੈਗਾ, ਹੌਲੀ ਹੌਲੀ ਸਾਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ, ਨਾ ਸਾਨੂੰ ਬ੍ਰੇਕ ਵੱਲ ਦੇਖਦੇ ਸੀਗੇ, ਨਾ ਅਸੀਂ ਪੈਡਲ ਵੱਲ ਦੇਖਦੇ ਸੀਗੇ, ਨਾ ਅਸੀਂ ਹੈਂਡਲ ਵੱਲ ਦੇਖਦੇ ਸੀਗੇ, ਆਟੋਮੈਟਿਕਲੀ ਚੱਲੀ ਜਾਂਦਾ ਸੀਗਾ। ਜਦੋਂ ਅਸੀਂ ਉਹ ਸੜਕ ਸੁਰੱਖਿਆ ਦੀ ਇੱਕ ਉਹਨਾਂ ਦੇ ਬੱਚਿਆਂ ਦੇ ਵਿੱਚ ਇੰਬੈਡ ਕਰ ਦਿਆਂਗੇ, ਉਹਨਾਂ ਨੂੰ ਸ਼ੁਰੂ ਤੋਂ ਹੀ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕਰ ਦਿਓਗੇ, ਜਿੱਦਾਂ ਅਸੀਂ ਸਾਡੇ ਘਰ ਕੋਈ ਆਉਂਦਾ ਅਸੀਂ ਕਹਿੰਦੇ ਸਤਿ ਸ੍ਰੀ ਅਕਾਲ ਜਾਂ ਨਮਸਤੇ ਜਾਂ ਨਮਸਕਾਰ ਕਹਿੰਦੇ ਆ, ਜਾਂ ਪੈਰੀ ਹੱਥ ਲਗਾਉਣ ਦਾ ਸਾਡੇ ਕਲਚਰ ਹੈ ਪੰਜਾਬ ਚ, ਤੇ ਹੁਣ ਵੱਡੇ ਵੀ ਹੋ ਜਾਂਦੇ ਆ ਤੇ ਵੱਡਿਆਂ ਨੂੰ ਵੇਖ ਕੇ ਤੇ ਪੈਰੀ ਹੱਥ ਲਗਾਉਂਦੇ ਆ। ਉਸ ਤਰ੍ਹਾਂ ਹੀ ਅਸੀਂ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕਰ ਦਈਏ ਕਿ ਬੱਚੋ ਜਿੱਦਾਂ ਕਈ ਪੋਇਮਸ ਵੀ ਹੈਗੀ ਹੈ ਕਿ ਸਟੋਪ ਐਟ ਰੈਡ, ਸਟੋਪ ਐਟ ਵੇਟ ਐਟ ਯੈਲੋ ਐਂਡ ਜਦੋਂ ਗ੍ਰੀਨ ਹੁੰਦੀ ਹੈ ਦੈਨ ਗੋ, ਉਸ ਤਰ੍ਹਾਂ ਦੀਆਂ ਪੋਇਮਸ ਅਸੀਂ ਜ਼ਿਆਦਾ ਬੱਚਿਆਂ ਨੂੰ ਸਿਖਾਈਏ। ਇੱਕ ਉਹਨਾਂ ਦਾ ਕਰੀਕੁਲਮ ਜਿਹੜਾ ਹੈ, ਜਿਹੜਾ ਸਿਲੇਬਸ ਹੈਗਾ, ਉਹ ਸ਼ੁਰੂ ਤੋਂ ਹੀ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕਰ ਦਈਏ। ਮੈਂ ਤੁਹਾਨੂੰ ਇਹਦੇ ਚ ਬੜੀ ਇੰਟਰਸਟਿੰਗ ਗੱਲ ਦੱਸਣਾ ਚਾਹੁੰਦਾ, ਜਦੋਂ ਅਸੀਂ ਲਾਇਸੈਂਸ, ਡਰਾਈਵਿੰਗ ਲਾਇਸੈਂਸ ਲੈਂਦੇ ਹਾਂ ਜੀ, ਉਹ 18 ਸਾਲ ਤੋਂ ਅਸੀਂ ਕਹਿ ਦਿੰਦੇ ਹਾਂ ਜੀ ਸਾਡਾ ਜਿਹੜਾ ਡਰਾਈਵਿੰਗ ਲਾਇਸੈਂਸ ਬੱਚਾ ਲੈ ਸਕਦਾ, ਲਰਨਿੰਗ ਲਾਇਸੈਂਸ ਲੈ ਸਕਦਾ ਹੈਗਾ, ਤੇ ਉਹਦੇ ਵਾਸਤੇ ਟੈਸਟਿੰਗ ਸ਼ੁਰੂ ਕੀਤੀ ਹੈ, ਟ੍ਰੇਨਿੰਗ ਸ਼ੁਰੂ ਕੀਤੀ ਹੈ। ਗਵਰਨਮੈਂਟ ਆਫ ਇੰਡੀਆ ਨੇ ਕਰੀਕੁਲਮ ਵੀ ਕੀਤਾ ਹੈਗਾ ਕਿ ਤੁਸੀਂ ਜਦੋਂ ਲਰਨਿੰਗ ਲਾਇਸੈਂਸ ਲੈਣਾ ਹੈ ਤਾਂ ਉਹਦੇ ਉੱਪਰ ਤੁਹਾਨੂੰ ਇੱਕ ਟੇਬਲੇਟ ਦੇ ਉੱਪਰ ਟੈਸਟ ਦੇਣਾ ਪੈਣਾ ਜੀ। ਉਹ ਸੰਭਵ ਕੁਛ ਇਸ ਤਰ੍ਹਾਂ ਹੋ ਰਿਹਾ ਕਿ ਸਾਡੇ ਅਸੀਂ ਹਰ ਟੈਸਟ ਚੋਂ ਫੇਲ ਹੋ ਜਾਂਦੇ ਹਾਂ, ਲੇਕਿਨ ਉਹ ਟੈਸਟਾਂ ਚੋਂ ਅਸੀਂ ਫੇਲ ਨਹੀਂ ਹੁੰਦੇ, ਕਦੇ ਨਹੀਂ ਹੋਏ ਅੱਜ ਤੱਕ। ਗਵਰਨਮੈਂਟ ਆਫ ਇੰਡੀਆ, ਗਵਰਨਮੈਂਟ ਆਫ ਪੰਜਾਬ ਦੀ ਰਿਪੋਰਟ ਸੀਗੀ ਕਿ ਜਿਹੜੇ ਡਰਾਈਵਿੰਗ ਟੈਸਟ ਹੈ ਉਹਦੇ ਚ ਪਾਸ ਪਰਸੈਂਟੇਜ 98% ਹੈ, ਸਾਰੇ ਇੰਟੈਲੀਜੈਂਟ ਹੈ, ਸਾਰੇ ਇੰਟੈਲੀਜੈਂਟ ਹੈ। ਐਂਡ ਆਈ ਡੋਂਟ ਮਾਈਂਡ ਮਾਈ ਸੇਇੰਗ ਦਿਸ ਕਿ ਪੰਜਾਬ ਚ ਆ ਬਹੁਤ ਵੱਡਾ ਇੱਕ ਬਿਜ਼ਨਸ ਦਾ ਰੂਪ ਲੈ ਚੁੱਕਾ ਹੈ, ਐਂਡ ਦੈਟ ਬਿਜ਼ਨਸ ਇਜ਼ ਇਨ ਦਾ ਐਕਸੈਸ ਆਫ 5,000 crores ਕਿ ਆ ਟੈਸਟ ਚੋਂ ਪਾਸ ਹੋਣਾ। ਜਦੋਂ ਅਸੀਂ ਡਰਾਈਵਿੰਗ ਲਾਇਸੈਂਸ ਹੀ ਸਾਨੂੰ ਏਦਾਂ ਮਿਲ ਜਾਂਦਾ ਹੈ ਜੀ, ਫਿਰ ਅਸੀਂ ਉਹਦੇ ਵਾਸਤੇ ਮਿਹਨਤ ਕਿਉਂ ਕਰੀਏ? ਠੀਕ ਹੈ, ਗੌਰਵ ਜੀ ਨੇ ਪੁੱਛਿਆ ਕਿ ਅਸੀਂ ਕਿੱਦਾਂ ਅਸੀਂ ਇਹਨੂੰ ਸਿਸਟਮ ਚੇਂਜ ਕਿੱਦਾਂ ਕਰ ਸਕਦੇ ਹਾਂ। ਦੇਖੋ ਇਹਦੇ 4 M ਹੁੰਦੇ ਨੇ ਸਿਸਟਮ, ਟੋਟਲ ਸਿਸਟਮ ਚ ਨਾ। ਪਹਿਲਾ M ਹੈਗਾ ਮੈਨ, ਜਿਹੜਾ ਕਿ ਡਰਾਈਵਰ ਹੈ। ਜਦੋਂ ਅਸੀਂ ਛੋਟੇ ਹੁੰਦੇ ਹਾਂ ਉਹਨੂੰ ਡਿਸਿਪਲਿਨ ਸਿਖਾਇਆ ਨਹੀਂ, ਜਦੋਂ ਉਸ ਕਾਬਲ ਹੋਇਆ ਕਿ ਉਹ ਗੱਡੀ ਚਲਾ ਸਕੇ ਉਹਨੂੰ ਲਾਇਸੈਂਸ ਉਸ ਤਰ੍ਹਾਂ ਹੀ ਮਿਲ ਗਿਆ, ਰਾਈਟ? ਪਰਮਾਨੈਂਟ ਲਾਇਸੈਂਸ ਵੀ ਉਸ ਤਰ੍ਹਾਂ ਮਿਲ ਗਿਆ। ਫਿਰ ਉਹ ਤੇ ਇੱਕ ਮੈਨੂੰ ਲੱਗਦਾ ਹੈ ਕਿ ਅਨਸਕਿਲਫੁਲ ਡਰਾਈਵਰ ਜਿਹੜਾ ਉਹ ਸੜਕ ਤੇ ਆ ਗਿਆ। ਦੂਸਰਾ M ਹੈਗਾ ਮਸ਼ੀਨ, ਜਿਹੜੀ ਕਿ ਅਸੀਂ ਚਲਾਉਂਦੇ ਹਾਂ, ਵਿਚ ਇਜ਼ ਦੀ ਵਹੀਕਲ ਜੀ। ਅੱਜ 40% ਤੋਂ ਵੀ ਜ਼ਿਆਦਾ ਸੜਕੀ ਹਾਦਸੇ, ਡਾਕਟਰ ਸਾਹਿਬ ਨੇ ਕਿਹਾ ਕਿ 4-wheeler ਨਾਲ ਜ਼ਿਆਦਾ ਹੁੰਦੇ ਨੇ, ਕਮਰਸ਼ੀਅਲ ਵਾਹਨਾਂ ਦੇ ਨਾਲ 40% ਤੋਂ ਵੀ ਸੜਕੀ ਹਾਦਸੇ ਵੱਧ ਹੁੰਦੇ ਨੇ। ਹੁਣ ਕਮਰਸ਼ੀਅਲ ਵਾਹਨਾਂ ਦੀ ਜਿਹੜੀ ਫਿਟਨੈਸ ਟੈਸਟਿੰਗ ਹੈ ਉਹ ਹਰ ਵਰੇ ਹੋਣੀ ਜ਼ਰੂਰੀ ਹੈ। ਜਦੋਂ ਕਮਰਸ਼ੀਅਲ ਵਾਹਨ ਫਿਟਨੈਸ ਟੈਸਟਿੰਗ ਵਾਸਤੇ ਆਉਂਦੇ ਹੈ ਜੀ, ਤੇ ਫਿਰ ਉੱਥੇ ਉਹ ਹਰ ਜਗ੍ਹਾ ਤੇ ਹਰ ਟੈਸਟ ਚੋਂ ਫੇਲ ਹੋ ਜਾਂਦੇ, ਲੇਕਿਨ ਉੱਥੇ ਫਿਰ ਵੀ ਫੇਲ ਨਹੀਂ ਹੁੰਦੇ। ਗੱਡੀ ਕਲਕੱਤੇ ਚੱਲਦੀ ਹੁੰਦੀ ਹੈ ਤੇ ਫਿਟਨੈਸ ਲੁਧਿਆਣੇ ਹੋਈ ਹੁੰਦੀ ਹੈ, ਉਹਨਾਂ ਨੂੰ ਫਿਟਨੈਸ ਵੀ ਉਸ ਤਰ੍ਹਾਂ ਮਿਲ ਜਾਂਦੀ ਹੈ। ਤੀਸਰਾ M ਹੈਗਾ ਸਾਡਾ ਮੀਡੀਅਮ, ਜਿਹੜੀ ਕਿ ਸੜਕਾਂ ਅਸੀਂ ਕਹਿੰਦੇ ਹਾਂ। ਹੁਣ ਜਦੋਂ ਸੜਕਾਂ ਚ ਇੰਡੀਅਨ ਰੋਡ ਕਾਂਗਰਸ ਹੈ ਜਿੰਨੇ ਦੀ ਸਪੈਸੀਫਿਕੇਸ਼ਨ ਦੇ ਮੁਤਾਬਿਕ ਸੜਕਾਂ ਬਣਦੀਆਂ ਨੇ ਜੀ, ਤੇ ਸਾਡੀ ਏਜੰਸੀਜ਼ ਨੇ PWD ਹੋ ਗਿਆ, ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਹੋ ਗਈ, ਮਿਊਨਸੀਪਲ ਕਾਰਪੋਰੇਸ਼ਨਸ ਹੋ ਗਈਆਂ, ਹੁਣ ਸੜਕਾਂ ਨੂੰ ਅਸੀਂ ਸੜਕੀ ਸੁਰੱਖਿਆ ਦੀ ਲੈਂਗੁਏਜ ਚ ਮਾਂ ਦਾ ਦਰਜਾ ਦਿੰਦੇ ਹਾਂ ਕਿ ਜੇ ਬੱਚਾ ਗਲਤੀ ਵੀ ਕਰਦਾ ਹੈ ਤੇ ਮਾਂ ਉਹਨੂੰ ਬਚਾ ਲੈਂਦੀ ਹੈ, ਮਾਂ ਉਹਦੀ ਗਲਤੀਆਂ ਤੇ ਪਰਦੇ ਪਾ ਲੈਂਦੀ ਹੈ, ਜਿਨ੍ਹਾਂ ਨੂੰ ਅਸੀਂ ਫੋਰਗਿਵਿੰਗ ਰੋਡਸ ਕਹਿੰਦੇ ਹਾਂ। ਕਿ ਸੜਕਾਂ ਦੇ ਆਸੇ ਪਾਸੇ ਕੋਈ ਤੁਹਾਡਾ ਜਿੱਦਾਂ ਕੋਈ ਲੋਕਲ ਰੋਡਸ ਨੇ ਤੇ 7 meters ਦੇ ਆਸ ਪਾਸ ਕੋਈ ਕੰਕਰੀਟ ਸਟਰਕਚਰ ਨਾ ਹੋਵੇ, ਜੇ ਸਾਡੀਆਂ ਸਟੇਟ ਹਾਈਵੇਜ਼ ਨੇ ਤੇ 30 meters ਆਸੇ ਪਾਸੇ ਕੋਈ ਕੰਕਰੀਟ ਸਟਰਕਚਰ ਨਾ ਹੋਵੇ, ਨੈਸ਼ਨਲ ਹਾਈਵੇ ਤੇ 100 meters ਦੇ ਆਸੇ ਪਾਸੇ ਕੋਈ ਕੰਕਰੀਟ ਸਟਰਕਚਰ ਨਾ ਹੋਵੇ, ਕਿ ਖੁਦਾ ਨਾ ਖਾਸਤਾ ਜੇ ਕੋਈ ਡਰਾਈਵਰ ਗਲਤੀ ਕਰ ਬੈਠਦਾ
ਤੇ ਉਹ ਕਿਸੇ ਕੰਕਰੀਟ ਸਟਰਕਚਰ ਚ ਨਾ ਵੱਜੇ ਤੇ ਉਹਦੀ ਜ਼ਿੰਦਗੀ ਖਤਰੇ ਚ ਨਾ ਪਵੇ ਤੇ ਉਹਨਾਂ ਤੱਕ ਨੂੰ ਉਹ ਬੈਲੈਂਸ ਕਰ ਜਾਵੇ। ਇਹਦੇ ਚ ਚਾਰ ਆਰ ਜਿਹੜੇ ਨੇ ਬੜੇ ਇੰਪੋਰਟੈਂਟ ਹੁੰਦੇ ਨੇ। ਨੰਬਰ 1 ਇਜ਼ ਰਿਐਕਸ਼ਨ ਟਾਈਮ, ਕਿ ਤੁਸੀਂ ਜਦੋਂ ਤੁਹਾਨੂੰ ਗਲਤੀ ਪਤਾ ਲੱਗਦੀ ਹੈ ਤਾਂ ਤੁਸੀਂ ਰਿਐਕਟ ਕਰਨ ਦੀ ਕੋਸ਼ਿਸ਼ ਕਰਦੇ ਹੋ, ਫਿਰ ਤੁਸੀਂ ਰੈਸਕਿਊ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿ ਮੈਂ ਹੁਣ ਬਚਾ ਲਵਾਂ ਆਪਣੇ ਆਪ ਨੂੰ, ਦੈਨ ਯੂ ਟਰਾਈ ਟੂ ਰਿਕਵਰ। ਮੈਂ ਹੁਣ ਬਾਈ ਚਾਂਸ ਮੇਰੇ ਕੋਲ ਗੱਡੀ ਜਿਹੜੀ ਇੱਧਰ ਉੱਧਰ ਮੋਬਾਈਲ ਦੇਖ ਰਿਹਾ ਸੀ, ਮੇਰਾ ਕੁਛ ਦੇਖ ਰਿਹਾ ਸੀ, ਗਲਤੀ ਮੇਰੇ ਕੋਲ ਹੋ ਗਈ ਤੇ ਮੈਂ ਕੋਸ਼ਿਸ਼ ਕਰਕੇ ਆਪਣੇ ਆਪ ਨੂੰ ਬਚਾ ਲਵਾਂ ਜੀ, ਤੇ ਉਹ ਸੜਕਾਂ ਦਾ ਰੋਲ ਆ ਜਾਂਦਾ ਵੀ ਸੜਕ ਵਧੀਆ ਹੋਵੇ, ਗੱਡੀ ਠੀਕ ਹੋਵੇ, ਬਿਲਕੁਲ ਫਿਟਨੈਸ ਉਹਦੀ ਸਹੀ ਹੋਵੇ, ਡਰਾਈਵਰ ਨੂੰ ਉਹਨੂੰ ਲਾਇਸੈਂਸ ਮਿਲੇ ਜਿਹੜਾ ਸਕਿੱਲਡ ਡਰਾਈਵਰ ਹੈਗਾ। ਫਿਰ ਚੌਥੀ ਸਾਡੀ ਆਉਂਦੀ ਮੈਡੀਕਲ ਕੇਅਰ, ਕਿ ਅੱਜ ਸਭ ਤੋਂ ਵਧੀਆ ਜਿਹੜੀ ਦੇਖੋ ਕਹਿੰਦੇ ਆ ਕਿ ਫਸਟ 10 ਮਿੰਟਸ ਦੇ ਵਿੱਚ ਜੇ ਮੈਡੀਕਲ ਹੈਲਪ ਮਿਲ ਜਾਂਦੀ ਦੈਟ ਇਜ਼ ਕਾਲਡ ਪਲੈਟੀਨਮ 10 ਮਿੰਟਸ, ਤੇ ਬੰਦੇ ਦੀ ਜ਼ਿੰਦਗੀ ਕਾਫੀ ਹੱਦ ਤੱਕ ਬਚ ਸਕਦੀ ਹੈ। ਫਿਰ ਅਸੀਂ ਗੋਲਡਨ ਆਵਰ ਕਹਿੰਦੇ ਹਾਂ ਕਿ ਚਲੋ ਯਾਰ 10 ਮਿੰਟਸ ਨਹੀਂ ਵੀ ਮਿਲੀ ਤੇ ਇੱਕ ਘੰਟੇ 'ਚ ਹੀ ਉਹਨੂੰ ਮਦਦ ਪਹੁੰਚਾ ਦਿਓ, ਕਿ ਜਿੱਦਾਂ ਡਾਕਟਰ ਸਾਹਿਬ ਦੇ PGI ਲੈ ਜਾਓ ਜਾਂ ਕਿਸੇ ਲਾਗੇ ਸਾਡੇ ਹੋਸਪਿਟਲ 'ਚ ਲੈ ਜਾਓ, ਕਿ ਬੰਦੇ ਦੀ ਜ਼ਿੰਦਗੀ ਬਚ ਜਾਵੇ। ਹੁਣ ਸਾਡੀਆਂ ਪੰਜਾਬ ਦੇ ਵਿੱਚ 108 ਐਂਬੂਲੈਂਸ ਦਾ ਸਿਸਟਮ ਹੈ, ਉਸ ਤੋਂ ਆਉਣ ਤੋਂ ਬਾਅਦ ਕਾਫੀ ਕੁਛ ਸੁਧਰਿਆ ਵੀ ਹੈ ਕਿ ਲੋਕਾਂ ਨੂੰ ਜਲਦੀ ਹੋਸਪਿਟਲ ਦੀ ਕੇਅਰ ਮਿਲਣੀ ਸ਼ੁਰੂ ਹੋ ਗਈ ਹੈ। ਜਦੋਂ ਅਸੀਂ ਇਹ 4 ਐਮਸ ਨੂੰ ਸਿਸਟਮ ਦੇ ਵਿੱਚ ਫੋਲੋ ਕਰ ਲਾਂਗੇ ਤੇ ਸਾਡੇ ਸੜਕੀ ਹਾਦਸੇ ਜਿਹੜੇ ਆ ਗੌਰਵ ਜੀ ਘੱਟ ਜਾਣਗੇ, ਤੇ ਜਿਹੜੀਆਂ ਕੀਮਤੀ ਜ਼ਿੰਦਗੀਆਂ ਨੇ ਉਹ ਬਚ ਸਕਣਗੀਆਂ। ਦੇਖੋ ਸਾਡੇ ਦੇਸ਼ ਦੀ ਤਰਸਦੀ ਹੈ ਕਿ ਇੱਕ ਦੇਸ਼ ਦਾ ਐਕਸ ਰਾਸ਼ਟਰਪਤੀ ਸੜਕੀ ਹਾਦਸੇ ਚ ਮਾਰਿਆ ਗਿਆ ਪੰਜਾਬ ਚ, ਕੈਬਿਨੇਟ ਮਿਨਿਸਟਰ, ਕਿਉਂਕਿ ਸੜਕੀ ਹਾਦਸੇ ਆਹ ਨਹੀਂ ਦੇਖਦੇ ਕਿ ਕੋਈ ਪੁਲਿਸ ਵਾਲਾ ਹੈ, ਕੋਈ ਵਕੀਲ ਹੈ, ਕੋਈ ਡਾਕਟਰ ਹੈ, ਕੋਈ ਜੱਜ ਹੈ, ਕੋਈ ਵੀ ਹੈ। ਹੁਣ ਤੁਹਾਡੇ ਪ੍ਰੋਗਰਾਮ ਚ ਤੇ ਰੀਟੇਕ ਹੋ ਸਕਦਾ ਜਾਂ ਕਿਸੇ ਫਿਲਮ ਚ ਤੇ ਰੀਟੇਕ ਹੋ ਸਕਦਾ, ਲੇਕਿਨ ਸੜਕੀ ਹਾਦਸੇ ਜ਼ਿੰਦਗੀ ਚ ਨਹੀਂ ਹੋਣਾ, ਕੋਈ ਰੀਟੇਕ ਨਹੀਂ ਹੈ। ਇਹਦੇ ਚ ਤੇ ਇੱਕ ਵਾਰੀ ਗਿਆ ਤੇ ਫ੍ਰੈਕਸ਼ਨ ਆਫ ਸੈਕਿੰਡਸ ਵਿਚ ਵਾਜ਼ ਅ ਲਾਈਫ ਐਂਡ ਇਟ ਬਿਕਮਸ ਅ ਬੋਡੀ। ਜਿਹੜੀ ਇੱਕ ਜ਼ਿੰਦਗੀ ਸੀਗੀ, ਜੇ ਡਾਕਟਰ ਸੋਈ ਸੀਗਾ ਤੇ ਉਹ ਕੁਛ ਸੈਕਿੰਡਾਂ ਦੇ ਵਿੱਚ ਉਹ ਬੋਡੀ ਬਣ ਕੇ ਰਹਿ ਜਾਂਦਾ। ਤੇ ਮੈਨੂੰ ਤਾਂ ਲੱਗਦਾ ਕਿ ਤੁਹਾਡੇ ਵਰਗੇ ਜਿਹੜੀਆਂ ਤੁਸੀਂ ਵਧਾਈ ਦੇ ਪਾਤਰ ਹੋ ਨਿਊਜ਼ 18 ਕਿ ਜਿਨ੍ਹਾਂ ਨੇ ਇੱਦਾਂ ਦਾ ਪ੍ਰੋਗਰਾਮ ਰੱਖੇ ਨੇ, ਜਿਹੜੀ ਸੜਕੀ ਸੁਰੱਖਿਆ ਨੂੰ ਇੱਕ ਅਵੇਅਰਨੈਸ ਦਾ ਰੂਪ ਦੇ ਰਹੇ ਹੋ ਤੇ ਲੋਕਾਂ ਨੂੰ ਪਤਾ ਲੱਗੇ ਕਿ ਆਹ ਜ਼ਿੰਦਗੀ ਜਿਹੜੀ ਹੈ ਸਭ ਤੋਂ ਪਹਿਲਾਂ ਸਾਡੀ ਆਪਣੀ ਹੈ, ਕਿ ਅਸੀਂ ਕਿੰਨੀ ਦੇਰ ਇਹਨੂੰ ਬਚਾ ਕੇ ਰੱਖ ਸਕਦੇ ਹਾਂ। ਜਿਵੇਂ ਡਾਕਟਰ ਸਾਹਿਬ ਦੱਸ ਰਹੇ ਸੀਗੇ ਕਿ ਕਿੱਦਾਂ ਹੈਲਮਟ ਪਾ ਕੇ 40% ਲੋਕਾਂ ਦੀ ਜ਼ਿੰਦਗੀ ਬਚ ਸਕਦੀ ਹੈ, ਕਿਸ ਤਰ੍ਹਾਂ ਸੀਟ ਬੈਲਟ ਪਾ ਕੇ 60% ਲੋਕਾਂ ਦੀ ਜ਼ਿੰਦਗੀ ਬਚ ਸਕਦੀ ਹੈ। ਦੇਖੋ ਸਿਸਟਮ ਚ ਖਾਮੀਆਂ ਹੈ, ਵੀ ਅੰਡਰਸਟੈਂਡ, ਸਾਡੇ ਦੇਸ਼ ਚ ਕਦੀ ਵੀ ਜਦੋਂ ਕ੍ਰੈਸ਼ ਟੈਸਟਿੰਗ ਹੁੰਦੀ ਸੀਗੀ ਉਹ ਨਹੀਂ ਸੀ ਹੁੰਦੀ। ਗਵਰਨਮੈਂਟ ਆਫ ਮੋਦੀ ਸਾਹਿਬ ਦੀ ਗਵਰਨਮੈਂਟ ਗਡਕਰੀ ਸਾਹਿਬ ਨੇ ਹਿੰਦੁਸਤਾਨ ਦੇ ਵਿੱਚ BCAP ਸ਼ੁਰੂ ਕੀਤਾ, ਭਾਰਤ ਕਾਰ ਅਸੈਸਮੈਂਟ ਪ੍ਰੋਗਰਾਮ, ਜਿਹਦੇ ਚ ਹਿੰਦੁਸਤਾਨ ਦੇ ਵਿੱਚ ਹੀ ਗੱਡੀਆਂ ਦੀ ਕ੍ਰੈਸ਼ ਟੈਸਟਿੰਗ ਹੋਏਗੀ। ਉਹਦੇ ਚ ਵੀ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਕ੍ਰੈਸ਼ ਟੈਸਟਿੰਗ ਕਰਦੇ ਹੋ 60 ਦੀ ਸਪੀਡ ਤੇ, 59 ਕਿਲੋਮੀਟਰ ਪਰ ਆਰ ਦੀ ਸਪੀਡ ਤੇ ਕ੍ਰੈਸ਼ ਟੈਸਟਿੰਗ ਕਰਦੇ ਹੋ, ਤੇ ਜਦੋਂ ਡੈਡਲੀ ਕ੍ਰੈਸ਼ ਹੁੰਦਾ ਉਹ ਕਦੀ 59 ਤੇ ਨਹੀਂ ਹੁੰਦਾ, ਉਹ ਤਾਂ ਓਵਰ ਸਪੀਡਿੰਗ ਹੋਈ ਹੋਵੇ, 80-90 ਤੇ ਹੋਵੇ। ਦਿਸ ਆਈ ਸੈਡ ਇਨ ਇੰਟਰਨੈਸ਼ਨਲ ਕਾਨਫਰੰਸ, ਇਹਨੂੰ ਅਸੀਂ ਸਪੀਡ ਨੂੰ ਥੋੜਾ ਜਿਹਾ ਜ਼ਿਆਦਾ ਕ੍ਰੈਸ਼ ਟੈਸਟਿੰਗ ਕਰੀਏ, ਸਾਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਸਾਡੀ ਗੱਡੀ ਹੋਰ ਸੇਫ ਹੋ ਸਕਦੀ ਹੈ, ਕਿਸ ਤਰ੍ਹਾਂ ਸਾਡੀਆਂ ਸੜਕਾਂ ਹੋਰ ਸੇਫ ਹੋ ਸਕਦੀਆਂ ਨੇ, ਕਿਸ ਤਰ੍ਹਾਂ ਸਾਡਾ ਡਰਾਈਵਿੰਗ ਟੈਸਟ ਡਰਾਈਵਿੰਗ ਲਾਇਸੈਂਸ ਦੇਣ ਦਾ ਸਿਸਟਮ ਜਿਹੜਾ ਦਰੁਸਤ ਹੋ ਸਕਦਾ ਹੈ, ਸਾਡੀ ਮੈਡੀਕਲ ਕੇਅਰ ਕਿਉਂ ਨਹੀਂ UK ਵਾਂਗੂ ਹੋ ਸਕਦੀ ਕਿ ਉੱਥੇ ਜੋ ਮਰਜ਼ੀ ਹੋ ਜਾਵੇ 20 ਮਿੰਟਾਂ ਦੇ ਵਿੱਚ
ਗੱਡੀ ਜਿਹੜੀ ਹੈ ਰੈਸਕਿਊ ਵਾਸਤੇ ਪਹੁੰਚ ਜਾਣੀ ਹੈ, ਹੈਲੀਕਾਪਟਰ ਐਂਬੂਲੈਂਸ ਵੀ ਤੁਹਾਡੇ ਆ ਜਾਣੀ ਹੈ, ਕਿਉਂਕਿ ਜ਼ਿੰਦਗੀ ਦੀ ਵੈਲਿਊ ਹੈ। ਕਿਉਂ ਅਸੀਂ ਜਿਹੜੀ ਸੜਕਾਂ ਦੇ ਉੱਪਰ ਬਲੈਕ ਸਪੋਟ ਆਈਡੈਂਟੀਫਾਈ ਕੀਤੇ ਨੇ, ਕਿਉਂ ਅਸੀਂ ਸੜਕਾਂ ਦੇ ਉੱਪਰ ਐਮਰਜੈਂਸੀ ਨਹੀਂ ਲਗਾ ਦਿੰਦੇ? ਜਾਂ ਸੜਕ ਦੇ ਉੱਪਰ ਜੇ ਬੰਦਾ ਚੱਲੇਗਾ ਤੇ ਉਹਦੀ ਜ਼ਿੰਦਗੀ ਦੀ ਜਿਹੜੀ ਵੈਲਿਊ ਹੈ ਉਹ ਸਰਕਾਰ ਨੂੰ ਜੇ ਟੈਕਸ ਦੇ ਰਹੇ ਸਰਕਾਰ ਬਚਾਏਗੀ ਉਹਦੀ ਜ਼ਿੰਦਗੀ। ਜਿਹੜਾ ਤੁਸੀਂ ਇਹ ਪੁਆਇੰਟ ਰੇਜ਼ ਕੀਤਾ ਨਾ ਕਿ ਜਿੰਨੀ ਜਲਦੀ ਅਸੀਂ ਉਹਨੂੰ ਲਿਜਾ ਸਕਦੇ, ਡਾਕਟਰ ਸਾਹਿਬ ਬਿਹਤਰ ਦੱਸ ਸਕਦੇ ਆ ਇਸ ਤੇ ਕਿ 2016 ਦੇ ਜੇ ਮੈਂ ਲਾਅ ਦੀ ਲਾਅ ਜਿਹੜਾ ਸੀਗਾ ਕਿ ਤੁਸੀਂ ਕਿਸੇ ਵੀ ਸੜਕ ਹਾਦਸੇ ਦੇ ਮੌਕੇ ਤੇ ਮੌਜੂਦ ਹੋ, ਬੇਝਿਜਕ ਉਸਨੂੰ ਲੈ ਜਾਓ ਚੱਕ ਕੇ, ਪੁਲਿਸ ਆਫੀਸਰ ਜ਼ਿਆਦਾ ਹੋਰ ਇਸ ਤੇ ਬਿਹਤਰ ਚਾਨਣਾ ਪਾ ਸਕਦੇ ਆ। ਪਰ ਹਲੇ ਤੱਕ ਵੀ ਉਹ ਪ੍ਰਵਿਰਤੀ ਜਿਹੜੀ ਹੈ ਉਨੀ ਡਿਵੈਲਪ ਨਹੀਂ ਹੋ ਪਾਈ, ਹਲੇ ਵੀ ਲੋਕ ਡਰਦੇ ਆ ਕਿ ਹਰੇਕ ਨੂੰ ਲੱਗਦਾ ਕਿ ਮੈਂ ਨਾ ਫਸ ਜਾ। ਤੁਸੀਂ ਜਿੰਨੇ ਕੁ ਕੇਸ ਦੇਖਦੇ ਹੋ PGI ਚ ਆਉਂਦੇ ਆ ਤਾਂ ਕਿੰਨੇ ਕੁ ਲੋਕਾਂ ਨਾਲ ਦੋ ਚਾਰ ਹੁੰਦੇ ਹੋ ਜਿਹੜੇ ਇਹ ਸੋਚਦੇ ਆ ਕਿ ਨਹੀਂ ਜੀ ਐਕਸੀਡੈਂਟ ਹੋਇਆ ਸੀ, ਅਸੀਂ ਖੜੇ ਸੀ, ਆਪਣੀ ਰਿਸਪੋਂਸੀਬਿਲਿਟੀ ਸਮਝੀ ਤੇ 5 ਮਿੰਟਾਂ ਚ ਲੈ ਕੇ ਹਸਪੀਟਲ ਆ ਗਏ ਬਜਾਏ ਵੀਡੀਓ ਬਣਾਉਣ ਦੇ ਉੱਤੇ ਖੜੇ। ਵੀਡੀਓ ਵਿੱਚ ਮੈਂ ਐਡ ਕਰ ਸਕਦਾ ਜੀ, ਕਿਉਂਕਿ ਇੱਕ ਗੁੱਡ ਸਮਾਰਟੀਅਨ ਲਾਅ ਅਸੀਂ ਲੈ ਕੇ ਆਇਆ ਸੀਗਾ, ਉਹਦੇ ਚ ਕਾਫੀ ਸਾਰਾ ਮੇਰਾ 2016 ਉਹਦੇ ਮੁਤਾਬਿਕ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਵੀ ਆਦਮੀ ਹਿੰਦੁਸਤਾਨ ਦਾ ਕੋਈ ਵੀ ਨਾਗਰਿਕ ਕਿਸੇ ਇੰਜਰਡ ਵਿਅਕਤੀ ਨੂੰ ਹਸਪੀਟਲ ਲੈ ਕੇ ਜਾਂਦਾ, ਕਿਉਂਕਿ ਹਸਪੀਟਲ ਚ ਨੋਰਮਲੀ ਪੁਲਿਸ ਬੀਟਸ ਹੁੰਦੀਆਂ ਨੇ, ਪੁਲਿਸ ਵਾਲੇ ਤੁਹਾਡੀ ਸਟੇਟਮੈਂਟ ਰਿਕਾਰਡ ਕਰਦੇ ਨੇ, ਉਹਨੂੰ ਕੋਈ ਨੀ ਪੁੱਛੇਗਾ, ਕੋਈ ਨੀ ਗਿੱਛੇਗਾ, ਨਾ ਡਾਕਟਰ ਪੁੱਛੇਗਾ। ਸਭ ਤੋਂ ਪਹਿਲੀ ਜ਼ਿੰਮੇਵਾਰੀ ਹੋਏਗੀ ਕਿ ਉਹਦੀ ਟ੍ਰੀਟਮੈਂਟ ਜਿਹੜੀ ਆ ਇਨਸ਼ੋਰ ਕੀਤਾ ਜਾਵੇ, ਰਿਵਾਰਡ ਵੀ ਕੀਤਾ ਜਾਂਦਾ ਹੈ। ਹਾਂਜੀ 5000 ਇਮੀਡੀਏਟਲੀ ਉਹਨੂੰ। ਪੰਜਾਬ ਚ ਇਹਨਾਂ ਨੇ ਆਸ਼ੀਰਵਾਦ ਸਕੀਮ ਕੀਤੀ ਹੈ ਕਿ ਚਲੋ 2000 ਰੁਪਿਆ ਉਹਨੂੰ ਅਸੀਂ ਰਿਵਾਰਡ ਕਰ, ਬਾਕੀ ਹਿੰਦੁਸਤਾਨ ਚ ਨਹੀਂ ਹੈ ਉਹ ਤੇ। ਅਸੀਂ ਕੈਸ਼ਲੈਸ ਟ੍ਰੀਟਮੈਂਟ ਇੱਕ ਪ੍ਰੋਜੈਕਟ ਲੈ ਕੇ ਆਂਦਾ ਸੀਗਾ ਮੈਂ ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ, ਉਹ ਕਿਸੇ ਵਜ੍ਹਾ ਨਾਲ ਉਹਨੂੰ ਜੈਪੁਰ ਲੈ ਕੇ ਜਾਇਆ ਗਿਆ। ਬਟ ਸਟਿਲ ਗਵਰਨਮੈਂਟ ਆਫ ਇੰਡੀਆ ਇਜ਼ ਕਮਿਟਿਡ ਕਿ ਜਿਹੜਾ ਬੰਦਾ ਵੀ ਸਮਾਰਟ ਇੱਕ ਸਮਾਰਟੀਅਨ ਗੁੱਡ ਸਮਾਰਟੀਅਨ ਬੰਦਾ ਹੈ, ਐਕਸੀਡੈਂਟ ਵਿਕਟਮ ਨੂੰ ਹਸਪੀਟਲ ਲੈ ਕੇ ਜਾਂਦਾ, ਉਹਦੀ ਜ਼ਿੰਦਗੀ ਬਚਾਉਣ ਚ ਕਾਮਯਾਬ ਹੁੰਦਾ, ਤੇ ਉਹਨੂੰ ਕੋਈ ਕੁਐਸਚਨ ਨਹੀਂ ਕੀਤਾ ਜਾਏਗਾ। ਤੇ ਅਸੀਂ ਤਾਂ ਉਸ ਪ੍ਰਦੇਸ਼ ਦੇ ਵਾਸੀ ਆ, ਉਸ ਕੌਮ ਦੇ ਆ ਜਿੱਥੇ ਭਾਈ ਕਨਈਆ ਦੁਸ਼ਮਣਾਂ ਨੂੰ ਪਾਣੀ ਪਿਲਾਉਂਦਾ ਸੀਗਾ। ਮੈਂ ਸਵਾਲ ਇਸ ਲਈ ਪੁੱਛ ਰਿਹਾ ਡਾਕਟਰ ਸਾਹਿਬ ਨੂੰ ਕਿ 7 ਸਾਲ ਹੋ ਗਿਆ ਉਸ ਲਾਅ ਨੂੰ, ਕਿੰਨਾ ਇੰਪਲੀਮੈਂਟ ਹੋ ਗਿਆ, ਅਸੀਂ ਉਸ ਨੂੰ ਉਸ ਸੋਚ ਨਾਲ ਜੋ ਲੈ ਕੇ ਆਏ ਸੀ ਇੰਪਲੀਮੈਂਟ ਕਰ ਪਾਏ ਹਾਂ? ਦੇਖੀਏ ਜਿਤਨੇ ਵੀ ਹੈਡ ਇੰਜਰੀਜ਼ ਔਰ ਇਹ ਰੋਡ ਟ੍ਰੈਫਿਕ ਐਕਸੀਡੈਂਟ ਜੋ ਹਮਨੇ ਦੇਖੇ ਹੈ ਜੀ, ਮੋਰ ਦੈਨ 95% ਆਫ ਦਾ ਟਾਈਮਸ ਇੱਕ ਐਂਬੂਲੈਂਸ ਹੀ ਲਾਈ ਹੈ। ਹਿਸਟਰੀ ਇਹੀ ਹੋਤੀ ਹੈ ਕਿ ਵਹਾਂ ਪਰ ਐਕਸੀਡੈਂਟ ਹੁਆ ਔਰ ਫਿਰ ਵੇਟ ਕੀਆ ਔਰ ਫਿਰ ਐਂਬੂਲੈਂਸ ਲਾਈ ਆਈ ਐਂਬੂਲੈਂਸ ਲੈ ਕੇ ਆਈ ਪੇਸ਼ੈਂਟ ਕੋ। ਸੋ ਮੋਸਟਲੀ ਕੋਈ ਯੂਜਲੀ ਕੋਈ ਸਿਟੀਜ਼ਨ ਨਹੀਂ ਲਾਤਾ ਹੈ। ਸਰ ਇਜ਼ ਰਾਈਟ, ਮੇ ਬੀ ਲੋਗੋ ਕੋ ਡਰ ਲਗਤਾ ਹੈ ਅਭੀ ਵੀ, ਲੋਗੋ ਕੋ ਪਤਾ ਵੀ ਨਹੀਂ ਹੈ ਕਿ ਸ਼ਾਇਦ ਅਗਰ ਹਮ ਲਾਏ ਹਮੇ ਕੁਐਸਚਨ ਨਾ ਕਰੇ। ਬਟ ਯੇ ਮੈਨੇ ਹਾਸਪਿਟਲਸ ਮੇ ਵੀ ਦੇਖਾ ਹੈ ਕਿ ਜਬ ਲੋਗ ਲਾਏ ਹੈ ਤਬ ਉਹਨੇ ਬਹੁਤ ਜ਼ਿਆਦਾ ਕੁਐਸਚਨ ਕੀਆ ਗਿਆ ਹੈ ਔਰ ਲੋਗੋ ਕੋ ਵੀ ਫਿਰ ਪਰੇਸ਼ਾਨੀ ਹੋਤੀ ਕਿ ਹਮ ਲੋਗ ਲਾਏ ਔਰ ਹਮਾਰੇ ਕੋਈ ਕੁਐਸਚਨ ਕੀਆ ਕਿ ਆਪਨੇ ਕੈਸੇ ਦੇਖਾ ਐਕਸੀਡੈਂਟ ਔਰ ਯਹਾਂ ਆਪ ਤੋ ਇਨਵੋਲਵ ਨਹੀਂ ਥੇ। ਔਰ ਇਸਕੇ ਬਾਰੇ ਮੈਂ ਆਈ ਵੁਡ ਲਾਈਕ ਟੂ ਡਿਸਕਸ ਵਨ ਇੰਸੀਡੈਂਟ। ਆਈ ਵਾਜ਼ ਰੀਸੈਂਟਲੀ ਨਾਓ ਆਈ ਵਾਜ਼ ਵਰਕਿੰਗ ਇਨ ਪਾਰਸ ਹਾਸਪਿਟਲ, ਇੱਕ ਲੜਕੀ ਹਾਈਵੇ ਪੇ ਕਿਸੇ ਕੋ ਮਿਲੀ, ਨੋਬਡੀ ਨਿਊ ਕਿ ਹੈਡ ਇੰਜਰੀ ਕੈਸੇ ਹੋਈ, ਟਰਾਮਾ ਕੈਸੇ ਹੋਆ, ਔਰ ਵੋ ਲੜਕਾ ਸਕੂਟਰ ਪੇ ਜਾ ਰਹਾ ਥਾ, ਉਸਨੇ ਲੜਕੀ ਕੋ ਸਕੂਟਰ ਪੇ ਬਾਂਧ ਕੇ ਲੈ ਆਇਆ ਹਾਸਪਿਟਲ। ਹਮ ਲੋਗੋ ਨੇ ਬਿਨਾ ਵੇਟ ਕੀਏ ਵੀ ਆਪਰੇਟਡ ਦਾ ਗਰਲ। ਬੀਇੰਗ ਅ ਪ੍ਰਾਈਵੇਟ ਹਾਸਪਿਟਲ ਵੀ ਵਰ ਕੁਐਸਚਨਡ ਕਿ ਹੂ ਇਜ਼ ਗੋਇੰਗ ਟੂ ਪੇ ਫਾਰ ਦਾ ਗਰਲ। ਦੈਨ ਵੀ ਡਿਸਾਈਡਡ ਕਿ ਨਹੀਂ, ਫਸਟ ਤੋ ਲਾਈਫ ਇਜ਼ ਮੋਰ ਇੰਪੋਰਟੈਂਟ, ਬਾਅਦ ਮੇ ਦੇਖੇਂਗੇ। ਵੀ ਵਰ ਆਪਰੇਟਡ ਦੈਟ ਗਰਲ, ਵੈਂਟੀਲੇਟਰ ਪੇ ਥੀ ਆਫਟਰ 1 ਮੰਥ, ਸ਼ੀ ਬਿਕੇਮ ਓਕੇ, 2-3 ਸਰਜਰੀਜ਼ ਐਂਡ ਨਾਓ ਸ਼ੀ ਇਜ਼ ਲਿਵਿੰਗ ਅ ਨਾਰਮਲ ਲਾਈਫ। ਬਟ ਦੈਟ ਵਾਜ਼ ਓਨਲੀ ਪੋਸੀਬਲ ਬਿਕੋਜ਼ ਕੋਈ ਉਸਕੋ ਲੈ ਕੇ ਆਇਆ। ਨਾਓ ਪੀਪਲ ਲਾਈਕ ਦਿਸ ਸ਼ੁਡ ਬੀ ਅਪਲੋਡਿਡ ਬਾਈ ਸੋਸਾਇਟੀ।
दे शुड बी द पीपल शुड नो इन पब्लिक कि इस आदमी ने ऐसा किया एंड हम इसको अप्रिशिएट करते हैं. आई थिंक तभी लोगों में ये इन लोगों को ये समझ आएगी कि नहीं हमें ये करना चाहिए. जो सर ने कहा कि जो प्लैटिनम आर गोल्डन आर इट इज वेरी इंपॉर्टेंट इन हेड इंजरीज. अगर एक पेशेंट हमारे पास आता है विद इन वन आवर ऑफ हेड इंजरी और हम सर्जरी करते हैं और वही पेशेंट हमारे पास आता है आफ्टर 6 to 7 hours आउटकम में बहुत फर्क है. हमारे पास कोई डाटा नहीं है अनफॉर्चुनेटली इंडिया में रिगार्डिंग हेड इंजरीज. ये टॉप 5 कॉजेज ऑफ डेथ में है टॉप 5 में बट वी डू नॉट हैव अ रोड ट्रैफिक इंजरी रजिस्ट्री सिस्टम इन इंडिया. तो हमारे को यही नहीं पता कि कौन से हाईवे पे कौन से स्ट्रेच ऑफ रोड पे कहां पे ज्यादा एक्सीडेंट्स हो रहे हैं. एंड बिलीव मी जो भी डाटा है हमारे पास ऑफ 1.5 लाख पीपल डाइंग या 500,000 एक्सीडेंट्स यू कैन इट इज मच मोर बहुत ज्यादा है उसके कंपैरिजन में. एरियाज ऑफ पंजाब विलेजेस छोटे शहरों से बिकॉज रोड्स अच्छी नहीं होती है लाइटिंग नहीं होती है एक्सीडेंट्स होते हैं. किसी से गलती से भी एक्सीडेंट हो जाए कि लाइट नहीं थी कोई आदमी चल रहा था दिखाई नहीं दिया वो डर के मारे उसको वहीं छोड़ के भाग जाता है जब तक कोई सुबह उसको उठा के हॉस्पिटल ना लाए. तो आई थिंक हमारे को हर बार आपकी जो ड्राइवर की भी गलती नहीं होती है लाइटिंग नहीं होती रोड्स पे रोड्स आर खराब. कभी कभी ऐसा होता है कि कोई और खराब तरीके से चला रहा है और आपकी कार से टकरा जाए. तो आई थिंक हमें ये डर निकालना है कि अगर आप हॉस्पिटल लेके आ रहे हो तो आप फंस जाओगे. डॉक्टर साहब मैं एक और चीज समझना चाह रहा हूँ. आप गोल्डन आर का जिक्र कर रहे हैं इसका एग्जैक्टली मतलब क्या है. मैं मतलब इसलिए समझना चाह रहा हूँ कि गोल्डन आर का मतलब है कि एक घंटे के अंदर अंदर पेशेंट ऐसी जगह पर पहुंच जाए जहां पर न्यूरोसर्जन हो. हाँ देखिए जो मतलब अब कोई रूरल कोई इलाका है कोई गांव का देहात का इलाका है वहां पर कोई इंजरी हुई या कोई एक्सीडेंट हुआ तो वो हो सकता है कि वो दूर इतना हो कि 3-4 घंटे लग जाए इसको. एग्जैक्टली देखिए जो गोल्डन आर का कॉन्सेप्ट है वो कॉन्सेप्ट रोड ट्रैफिक एक्सीडेंट्स के लिए नहीं था. वो कॉन्सेप्ट था ब्रेन स्ट्रोक के लिए और हार्ट अटैक के लिए कि अगर आप 1-4 घंटे ऑफ ब्रेन स्ट्रोक में आते हो या हार्ट अटैक के 4 घंटे में आते हो जितना जल्दी आते हो हम उसको ठीक कर लेंगे. द गोल्डन आर फॉर रोड ट्रैफिक एक्सीडेंट बिगिंस जैसे ही एक्सीडेंट हुआ है. इसमें कोई आप ऐसा नहीं है कि अगर मैं इसमें तो ये नहीं है कि 1 घंटे में लाओ 2 घंटे में लाओ. इसमें है जितना जल्दी ला सको आप ले आओ बिकॉज डैमेज तो हो चुका है. यू आर एग्जैक्ट एब्सोल्युटली राइट. हमारे पास आज की डेट में द नंबर ऑफ न्यूरोसर्जन्स और इवन ऑर्थोपेडिक सर्जन्स आर वेरी लेस कंपेयर टू द रिक्वायरमेंट. अगर आप यहां से जाइए आप चंडीगढ़ से जाइए यहां यू विल हैव ऑल फैसिलिटीज बहुत हॉस्पिटल हैं यू हैव पीजीआई बट द नेक्स्ट न्यूरोसर्जन दैट यू विल मीट विल बी इन लुधियाना इन डीएमसी नाउ इन एम्स भटिंडा. इफ यू गो टू हरियाणा यू विल फाइंड अ न्यूरोसर्जन इन पीजीआई रोहतक. सो आप देखिए देयर इज आपके अवेलेबिलिटी ऑफ स्पेशलिस्ट टू ट्रीट दीज इंजरीज बहुत कम है. सो यस पेशेंट्स जो कोई दूर वाले एरियाज में है बॉर्डर डिस्ट्रिक्ट्स या हिमाचल में देखिए वो बेचारे बहुत लेट पहुंचते हैं हमारे पास अनफॉर्चुनेटली. सो वी शुड हैव सम सिस्टम. आई एम अ डॉक्टर सो आई कैन नॉट टॉक अबाउट इट बट कुछ ऐसा सिस्टम होना चाहिए कि हम इनको जल्दी से जल्दी या तो एयर एम्बुलेंस से या गुड एम्बुलेंसेज जिसके अंदर वेंटिलेटर सर्विसेज हो ट्रीटमेंट सर्विसेज हो आए. जो हमारी 108 की भी एम्बुलेंसेज हैं, दे आर गुड दे पेशेंट्स अब पहुंच जाते हैं और बहुत फर्क पड़ा है जल्दी पहुंच जाते हैं हॉस्पिटल. बट यू सी दीज आर बेसिक एम्बुलेंसेज.
जब चोट लगती है आपको पेशेंट के को ब्रीथ कराना है, उसको मॉनिटर करना है, यू नीड स्पेशलाइज्ड एम्बुलेंसेस टू ब्रिंग देम हियर. सो जस्ट गेटिंग टू द हॉस्पिटल ओवर 3-4 आवर्स विल नॉट हेल्प. उसके दौरान भी ट्रीटमेंट होती है. आई वॉज फॉर्चुनेट कि एक दो जगह मल्टीपल टाइम्स आई हैव हैड द अपॉर्चुनिटी टू गो एंड सी हॉस्पिटल्स अब्रॉड एंड मेरे लिए इट वॉज सरप्राइजिंग टू सी एम्बुलेंस विद अ सीटी स्कैन इनसाइड द एम्बुलेंस. दैट जब उसको चोट लगी उसका सीटी स्कैन एम्बुलेंस के अंदर होके हॉस्पिटल पहुंच गया था. सो दोस दे आर वेरी एक्सपेंसिव बट येस इन द फ्यूचर दिस इज द ओनली वे दैट वी कैन सेव देम. देखिए अगर आप एक न्यूरो सर्जन को ऐसी जगह ले जाएंगे कि बोलेंगे कि आप यहां पे बैठिए और ट्रीट करिए, वो पॉसिबल नहीं है. ये पॉलीट्रॉमा पेशेंट्स होते हैं, स्पाइन इंजरी, हेड इंजरी, और हमेशा हेड इंजरी और स्पाइन इंजरी भी नहीं होगी, बोन्स भी टूटी होंगी, पेट में भी चोट होगी. सो यू नीड अ मल्टी स्पेशलिटी, पूरा एक टीम एफर्ट चाहिए. इन दैट केस यू हैव टू रीच अ गुड हॉस्पिटल, गुड सेंटर. वहां जल्दी लाना है, कैसे लाना है वो देखना पड़ेगा. उसके लिए हॉस्पिटल्स भी होने जरूरी है. एब्सोल्युटली. एंड आई थिंक विद एम्स भटिंडा कमिंग अप, एम्स ऋषिकेश कमिंग अप इन पेरिफरी, ये मच बेटर हो गया है. दे हैव ऑल द फैसिलिटीज. जो बॉर्डर डिस्ट्रिक्ट से आप चंडीगढ़ आने की जरूरत नहीं है, आप वहां जा सकते हैं. बिल्कुल. आप अगर उत्तराखंड से हैं तो आप एम्स ऋषिकेश जा सकते हैं. एम्स जम्मू इज ओपनिंग अप, तो अगर आप जेएन के साइड से आप जम्मू जा सकते हैं. सो देर आर एफर्ट्स बीइंग मेड एंड आई थिंक ओवर टाइम इट विल इम्प्रूव. क्योंकि जब बार एयर लिफ्ट कर लिया जाता है तो असी घट्टो घट अपनी एम्बुलेंस से हाईटेक कर ही सकते हैं. इंफ्रास्ट्रक्चर रिस्पेक्ट एक सम्मान अज का सा थीम भी है कि सम्मान भी होना चाहिए. मैं उन्होंने ड्राइवर्स बारे तो समझना चाहवागा कि जिन्होंने कार बहुत वधिया चलानी आती है, जिन्होंने बाइक बहुत जबरदस्त तरीके चलानी आती है. मेरा पॉइंट यह है कि कई बार आप कार नू ड्राइव कर रहे हैं, बाइक नू ड्राइव कर रहे हैं, एक ओवर कॉन्फिडेंट ड्राइवर्स होने जोड़े बिल्कुल लाइक दिस कि तोड़े बैक मिरर दे विच दिखणगे, उस तो बाद साइड्स दिखणगे, अगले सेकंड सामने दिखणगे, फिर था कदम पता नहीं लग रहा है कितने जा रहे हैं, नहीं स्पीड दे नाल चलते हैं. उन्होंने नाल कीवें टैकल किया जा सकता? हर जगह स्पीड मीटर नहीं लगाए जा सकते, आप समझते हैं बहुत सारिया चीजा है. उन्होंने लिए तुहाडा की मैसेज है ते वो किन्नी वड्डी तुहानू लगदा है कि प्रॉब्लम है? मैं इत्थे एक होर चीज मैनशन करा कि दो तरह के जिहड़े ड्राइवर्स ने जिहड़े गड्डियां अज दी डेट विच चला रहे हैं, टू व्हीलर चला रहे हैं, उन्होंने बड़ा टारगेट किया जाता है. फर्स्ट इज जिहड़े साडे बजुर्ग हैं उन्होंने पिछों हॉर्न मारदे रहणगे लोग, और सैकेंड विमेन्स जिहड़े हैगे ने उन्होंने लैके बहुत लोगों की एक धारणा बनी हुई है कि अच्छा गड्डी गलत जा रही है तो इसका मतलब कोई लेडी चला रही होगी, विच इज रोंग. मतलब ऑब्वियस है कि बहुत सारिया आप देखते हैं कि पायलट तक बन गई लड़कियां, तुम इस कि देखते हो? देखो पहली चीज है कि जरा चंगा ड्राइवर की एक जी निशानी है ना, चंडीगढ़ च कैंपेन भी की गड्डी का हॉर्न ना बजाओ. सो जिहड़ा बंदा रौला पाता जा रहा है ना भी उन्हें हॉर्न ते हाथ रखा ही हुआ, वो ये सोच रहा है कि मैं हॉर्न मार दिता हूं जो अगे जा रहा है इन्हें आवाज सुन ली है तो आप ही पासे हट जाएगा. जो आप हॉर्न नहीं मार रहे तो आप ज्यादा केयरफुल होवे, आप ज्यादा जिम्मेवार होवे. ये तुम करके वेखो तो आप नैचुरली आप अपने आप च एक फर्क फील करा. सो इट इज अ नैचुरल थिंग. तो दूजा जोड़ा थोड़ा पॉइंट से कि भी जरा एक होर एक बंदा होंगे भी जरा इन तेजी जा रहा है
ਉਹਦੇ ਬਾਰੇ ਤਾਂ ਆਪਾਂ ਇਹੀ ਕਰ ਸਕਦੇ ਹਾਂ ਬੜੇ ਸਿੰਪਲੀ ਕਿ ਵੀ ਉਹਨੂੰ ਆਪਾਂ ਰਾਹ ਦੇ ਦਈਏ ਵੀ ਭਾਈ ਤੂੰ ਲੰਘ ਜਾਓ ਹਨਾ ਕਿਉਂਕਿ ਉਹਨੂੰ ਰੋਕ ਕੇ ਸਮਝਾਉਣਾ ਪ੍ਰੋਬਬਲੀ ਉਹ ਆਪਣੇ ਕੰਟਰੋਲ ਚ ਨਹੀਂ ਆ ਉਹ ਵਿਚਾਰਾ ਆਪਣੇ ਆਪ ਦੇ ਕੰਟਰੋਲ ਚ ਨਹੀਂ ਆ ਸੋ ਇਟਸ ਜਸਟ ਕਿ ਵੀ ਜਿਹੜੀ ਇਹ ਆਪਟੀਮਾਈਜ਼ ਡਰਾਈਵਿੰਗ ਹੈ ਨਾ ਹੁਣ ਆਪਾਂ ਨੂੰ ਪਤਾ ਵੀ ਚੰਡੀਗੜ੍ਹ ਚ ਆਪਾਂ ਨੂੰ ਵੀ 500 ਮੀਟਰ ਵੱਲ ਲਾਈਟ ਮਿਲਣੀ ਆ ਦੂਰੋਂ ਦੇਖ ਜਾਣੇ ਵੀ ਲਾਲ ਬੱਤੀ ਹੈਗੀ ਆ ਆਪਾਂ ਨੂੰ ਲੋੜ ਨਹੀਂ ਹੈ ਕਿ ਵੀ ਆਪਾਂ ਐਕਸਿਡ ਤੇ ਪੈਰ ਰੱਖੀਏ ਫਿਰ ਆਪਾਂ ਉੱਥੇ ਜਾ ਕੇ ਬ੍ਰੇਕ ਮਾਰੀਏ ਉਹਨੇ ਕਈ ਵਾਰ ਸੈਕਿੰਡਸ ਵੀ ਚੱਲਦੇ ਹੁੰਦੇ ਨੇ ਟਾਈਮਰ ਨਾਲ 5 4 3 2 1 ਕਹਿੰਦੇ ਆ ਵੀ ਡਰਾਈਵਿੰਗ ਤੇ ਪੇਸ਼ੈਂਸ ਜਿਹੜੀ ਆ ਉਹਦਾ ਬੜਾ ਸੁਮੇਲ ਹੈ ਜੇ ਜੇ ਤੁਹਾਡੇ ਚ ਪੇਸ਼ੈਂਸ ਹੈ ਨਹੀਂ ਹੈ ਨਾ ਸਬਰ ਨਹੀਂ ਹੈ ਤਾਂ ਫਿਰ ਤੁਸੀਂ ਡਰਾਈਵਰ ਚੰਗੇ ਕਦੇ ਹੋ ਹੀ ਨਹੀਂ ਸਕਦੇ ਨਹੀਂ ਹੋ ਸਕਦੇ ਇਹ ਚੀਜ਼ਾਂ ਜ਼ਰੂਰੀ ਹੈ ਆਪਣੇ ਤੇ ਇਹ ਫਿਰ ਆਪਣੀ ਮੈਨਰਿਜ਼ਮ ਦੇ ਵਿੱਚ ਐਡ ਹੋ ਜਾਂਦੀਆਂ ਜੇ ਆਪਾਂ ਸੜਕ ਤੇ ਉਦਾਂ ਚਲਾਉਂਦੇ ਆ ਰਹੇ ਹਾਂ ਨਾ ਆਪਾਂ ਫਿਰ ਜੇ ਦਰਵਾਜ਼ਾ ਖੋਲ੍ਹ ਕੇ ਲੈਟਸ ਸੇ ਆਪਾਂ ਜਿੱਦਾਂ ਲੇਡੀ ਦੀ ਗੱਲ ਕਰ ਰਹੇ ਸੀ ਵੀ ਆਪਾਂ ਨੋਰਮਲੀ ਕਹਿੰਦੇ ਲੇਡੀਜ਼ ਫਸਟ ਤਾਂ ਆਪਾਂ ਦਰਵਾਜ਼ਾ ਖੋਲ੍ਹ ਕੇ ਵੀ ਉਹਨਾਂ ਨੂੰ ਪਹਿਲਾਂ ਜਾਣ ਨੂੰ ਅਲਾਓ ਕਰਾਂਗੇ ਸੋ ਆਪਣੀ ਜਿਹੜੀ ਜਨਰਲ ਮੈਨਰਿਜ਼ਮ ਹੈ ਉਹ ਇੰਪਰੂਵ ਹੁੰਦਾ ਇੱਕ ਛੋਟੀ ਜਿਹੀ ਚੀਜ਼ ਨਾਲ ਆਪਾਂ ਸ਼ੁਰੂ ਕਰ ਸਕਦੇ ਹਾਂ ਸੋ ਮੈਂ ਤੁਹਾਡੇ ਥਰੂ ਇਹ ਮੈਸੇਜ ਦੇ ਸਕਦਾ ਹਾਂ ਕਿ ਵੀ ਹੌਰਨ ਨਾ ਯੂਜ਼ ਕਰੋ ਉਹ ਇੱਕ ਐਮਰਜੈਂਸੀ ਡਿਵਾਈਸ ਦੇ ਤਰੀਕੇ ਨਾਲ ਯੂਜ਼ ਕਰੋ ਉਹਨੂੰ ਕਿ ਵੀ ਜੇ ਕੋਈ ਲੋੜ ਹੀ ਪੈ ਗਈ ਤਾਂ ਹੀ ਵਜਾਓ ਅਦਰਵਾਈਜ਼ ਜਸਟ ਅਵੋਇਡ ਇਟ ਤੁਸੀਂ ਆਪਣੇ ਜਿਹੜਾ ਡਰਾਈਵਿੰਗ ਦਾ ਤੁਹਾਡਾ ਤਰੀਕਾ ਨਾ ਉਹਦੇ ਤੁਹਾਨੂੰ ਸ਼ਰੇਆਮ ਸਪਸ਼ਟ ਤੌਰ ਤੇ ਫਰਕ ਦਿਖੇਗਾ ਤੁਸੀਂ ਆਪਣੇ ਆਪ ਨੂੰ ਸਟੱਡੀ ਕਰਕੇ ਦੇਖੋ ਨਹੀਂ ਕਈ ਵਾਰ ਤਾਂ ਮੈਂ ਮੈਂਸ਼ਨ ਕਰਦਾ ਹਾਂ ਥੋੜਾ ਜਿਹਾ ਲਾਈਟਰ ਮੋਡ ਦੇ ਉੱਤੇ ਕਈ ਵਾਰ ਰੈਡ ਲਾਈਟ ਤੇ ਖੜੇ ਹੋ ਕੇ ਲੱਗਦਾ ਕਿ ਦੁਨੀਆ 'ਚ ਸਭ ਤੋਂ ਕਾਲੀ ਪਿੱਛੇ ਵਾਲੇ ਬੰਦੇ ਨੂੰ ਹੈ ਕਿ ਉਹ ਸਾਹਮਣੇ ਮੈਨੂੰ ਦਿਖ ਰਿਹਾ ਕਿ 5 4 3 2 1 ਉਸ ਤੋਂ ਬਾਅਦ ਮੈਂ ਨਿਕਲਣਾ ਤਾਂ ਉਹ 3 2 1 ਦੇ ਉੱਪਰ ਉਸ ਤੋਂ ਪਹਿਲਾਂ ਕਿ ਬੰਨ ਹੋਏਗਾ ਪਿੱਛੇ ਹੌਰਨ ਨਾਲ ਲੱਗ ਜਾਏਗਾ ਕਿ ਭਾਈ ਮੈਂ ਵੀ ਉੱਥੇ ਨਹੀਂ ਰੁਕਣਾ ਹੈਗਾ ਮਤਲਬ ਇਹ ਸਭ ਦੇ ਨਾਲ ਹੈ ਆਪਾਂ ਵੀ ਸਾਰੇ ਮਹਿਸੂਸ ਕਰਦੇ ਹਾਂ ਕਈ ਵਾਰ ਰੈਡ ਲਾਈਟ ਦੇ ਉੱਤੇ ਰੁਕੇ ਹੋਏ ਆ ਆਪਾਂ ਨੇ ਬਿਲਕੁਲ ਨਿਕਲਣਾ ਉਸ ਤੋਂ ਪਿੱਛੇ ਆਵਾਜ਼ ਆਉਂਦੀ ਹੈ ਹੌਰਨ ਮਾਰ ਰਿਹਾ ਹੁੰਦਾ ਕਿ ਕੋਈ ਨਿਕਲੋ ਸਾਨੂੰ ਪਤਾ ਵੀ ਅਸੀਂ ਇੱਥੋਂ ਨਿਕਲਣਾ ਤੇ ਇਹ ਇੱਕ ਇਸ਼ੂ ਹੈ ਬਹੁਤ ਵੱਡਾ ਇਸ਼ੂ ਹੈ ਆਪਾਂ ਇੱਥੋਂ ਨਿਕਲੀਏ ਸਾਹਮਣੇ ਚੌਂਕ ਹੈ ਇੱਥੇ ਸਾਈਡ ਤੇ ਖੜ ਕੇ ਆਵਾਜ਼ਾਂ ਸੁਣ ਕੇ ਦੇਖਿਓ ਬੰਦਾ ਕਹਿੰਦਾ ਯਾਰ ਵੀ ਥੋੜਾ ਕੰਨਾਂ ਨੂੰ ਆਰਾਮ ਹੀ ਮਿਲ ਜਾਵੇ ਹਰੇਕ ਤਰੀਕੇ ਦੀ ਆਵਾਜ਼ ਸੁਣ ਰਹੀ ਹੁੰਦੀ ਆਪਾਂ ਨੂੰ ਕਿਉਂਕਿ ਜਿਹੜਾ ਸ਼ੋਰ ਤੇ ਮਿਊਜ਼ਿਕ ਇਹਦੇ ਚ ਥੋੜਾ ਜਿਹਾ ਹੀ ਫਰਕ ਹੈ ਬਟ ਉਹੀ ਇੰਨਾ ਵੱਡਾ ਬਣ ਜਾਂਦਾ ਕਿ ਵੀ ਆਪਾਂ ਜਦ ਹੁਣ ਮਿਊਜ਼ਿਕ ਪਲੇ ਹੋ ਰਿਹਾ ਕਿੰਨੀ ਆਪਾਂ ਨੂੰ ਸਕੂਨ ਮਿਲਦਾ ਸ਼ਾਂਤੀ ਮਿਲਦੀ ਬਿਕੋਜ਼ ਇੱਕ ਤਰੀਕੇ ਨਾਲ ਚੱਲ ਰਿਹਾ ਹੁੰਦਾ ਇੱਕ ਡਿਸਿਪਲਿਨ ਨਾਲ ਚੱਲ ਰਿਹਾ ਹੁੰਦਾ ਬਿਲਕੁਲ ਸ਼ੋਰ ਹਾਂ ਜਿਹਨੇ ਜਿੱਥੇ ਜੋ ਜੀ ਕਰਨਾ ਆਪਣਾ ਲੱਗਿਆ ਹੋਇਆ ਉਹ ਸੋ ਐਨਏ ਚ ਬਹੁਤ ਵੱਡਾ ਇੱਕ ਮੇਜਰ ਇੱਕ ਚੀਜ਼ ਸੋਈ ਸਾਹਿਬ ਹੋ ਰਿਹਾ ਜੋ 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 ਮੈਂ ਪਰਸਨਲੀ ਫੀਲ ਕਰਦਾ ਕਿ ਜਿਸ ਵੇਲੇ ਜਿੰਨੀ ਸਾਡੀ ਉਮਰ ਹੈ ਤੁਸੀਂ ਸਾਡੇ ਤੋਂ ਕਈ ਸਾਲ ਵੱਡੇ ਹੋ ਜਿਸ ਵੇਲੇ ਸਾਡੀ ਉਮਰ ਸੀ ਉਸ ਵੇਲੇ 18 ਸਾਲ ਦਾ ਬੱਚਾ 18 ਸਾਲ ਦਾ ਹੀ ਹੁੰਦਾ ਸੀ ਔਰ ਉਸ ਵੇਲੇ ਇਹ ਰੂਲ ਠੀਕ ਸੀ ਕਿ 18 ਸਾਲ ਬਾਅਦ ਤੁਹਾਨੂੰ ਲਾਇਸੈਂਸ ਮਿਲ ਜਾਣਾ ਅੱਜ ਕੱਲ ਦੇ ਜਿਹੜੇ ਬੱਚੇ ਉਹ ਇੰਨੀ ਜਲਦੀ ਗਰੋ ਅਪ ਹੋ ਰਹੇ ਆ ਕਿ 13-14 ਸਾਲ ਦੇ ਬੱਚੇ ਤੁਸੀਂ ਕਿੰਨੇ ਦੇਖ ਲਓਗੇ ਜਿਹੜੇ ਬਾਈਕ ਚਲਾ ਰਹੇ ਆ ਗੱਡੀਆਂ ਚਲਾ ਰਹੇ ਆ ਔਰ ਲਾਇਸੈਂਸ ਹੈ ਨਹੀਂ ਗਾ ਔਰ ਇਸ ਵੇਲੇ ਸਭ ਤੋਂ ਵੱਡੀ ਇੱਕ ਸਮੱਸਿਆ ਇਹ ਬਣਦੀ ਜਾ ਰਹੀ ਹੈ ਯੰਗਸਟਰਸ ਦੀ ਜੇ ਖਾਸ ਕਰਕੇ ਜ਼ਿਕਰ ਕਰੀਏ ਦੇਖੋ ਇਹਦੇ ਚ ਨਾ ਦੋਨੋਂ ਹੀ ਆਸਪੈਕਟਸ ਨੇ ਜਿਹੜੀ ਹਿੰਦੁਸਤਾਨ ਚ ਡੈਥ ਰੇਟ ਹੈ ਉਹ 15 ਤੋਂ ਲੈ ਕੇ 29 ਸਾਲ ਦੇ ਜਿਹੜੇ ਬੱਚੇ ਨੇ ਉਹਨਾਂ ਚ ਤਕਰੀਬਨ 40-45% ਹੈ ਐਡਰੇਨਾਲਿਨ ਜਦੋਂ ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਕਿ ਜਦੋਂ ਅਸੀਂ ਯੰਗਸਟਰਸ ਹੁੰਦੇ ਹਾਂ ਤੇ ਸਾਡੇ ਚ ਨਵੇਂ ਨਵੇਂ ਐਕਸਪੈਰੀਮੈਂਟ ਕਰਨਾ ਫਾਸਟ ਗੱਡੀ ਚਲਾਉਣਾ ਰੈਸ਼ ਚਲਾਉਣਾ ਰੈਕਲੈਸਲੀ ਚਲਾਉਣਾ ਉਹ ਜ਼ਿਆਦਾ ਸਾਡੇ ਚ ਆਦਤਾਂ ਹੁੰਦੀਆਂ ਨੇ ਉਹਨੂੰ ਗੰਦੀਆਂ ਆਦਤਾਂ ਚੰਗੀਆਂ ਆਦਤਾਂ ਅਸੀਂ ਉਸ ਦੌਰਾਨ ਹੀ ਸਿੱਖਦੇ ਕਿਉਂਕਿ ਹਰ ਚੀਜ਼ ਚ ਮੈਚੁਰਿਟੀ ਆਉਂਦੇ ਟਾਈਮ ਲੱਗਦਾ ਨਾ ਸੇਮ ਡਰਾਈਵਿੰਗ ਚ ਤੁਸੀਂ ਦੇਖੋ ਜਦੋਂ ਵੀ ਡਰਾਈਵਰ ਦੀ ਏਜ ਵੱਧਦੀ ਜਾਏਗੀ ਡਰਾਈਵਰ ਡਿਫੈਂਸਿਵ ਹੁੰਦਾ ਜਾਏਗਾ
ਜਦੋਂ ਉਹਦੀ ਮੈਰਿਜ ਹੋ ਜਾਏਗੀ ਉਹਨੂੰ ਜ਼ਿਆਦਾ ਰਿਸਪੋਂਸੀਬਿਲਟੀ ਨਜ਼ਰ ਆ ਜਾਏਗੀ, ਜੋ ਬੱਚੇ ਹੋ ਜਾਣਗੇ ਲੱਗੇਗਾ ਮੇਰੇ ਘਰ ਬੱਚੇ ਹੈ, ਮੇਰੀ ਵਾਈਫ ਹੈ। ਮੈਨੂੰ ਲੱਗਦਾ ਹੈਗਾ ਕਿ ਏਜ ਇਜ਼, ਟੂ ਬੀ ਓਨੈਸਟ ਲੁਕਿੰਗ ਐਟ ਦੀ ਵਰਲਡ ਪਰਸਪੈਕਟਿਵ, ਏਜ ਬਿਲਕੁਲ ਸਹੀ ਹੈ। ਲੇਕਿਨ ਜਦੋਂ ਗੌਰਵ ਜੀ ਸਨਮਾਨ ਦੀ ਗੱਲ ਕਰ ਰਹੇ ਸੀਗੇ, ਗੌਰਵ ਜੀ ਸਨਮਾਨ ਜਿਹੜਾ ਹੈ ਜਾਂ ਇੱਜ਼ਤ ਦੇਣੀ ਹੈਗੀ ਨਾ, ਆਫ ਅਗੇਨ ਇੱਕ ਘਰੋਂ ਹੀ ਨਿਕਲ ਕੇ ਆਉਂਦੀ ਹੈ। ਕਈ ਘਰਾਂ ਚ ਅਸੀਂ ਜਾਂਦੇ ਹਾਂ ਤੇ ਬੱਚੇ ਸਾਨੂੰ ਆ ਕੇ ਪੈਰੀ ਹੱਥ ਲਾਉਂਦੇ ਨੇ, ਕਈ ਘਰਾਂ ਦੇ ਸਾਨੂੰ ਬੱਚੇ ਇਗਨੋਰ ਕਰਕੇ ਨਿਕਲ ਜਾਂਦੇ ਨੇ। ਉਸ ਤਰ੍ਹਾਂ ਹੀ ਡਰਾਈਵਰ ਦਾ ਵੀ ਇੱਦਾਂ ਦਾ ਇਸ਼ੂ ਹੁੰਦਾ ਵੀ ਡਰਾਈਵਰ ਜਿਹੜਾ ਚੰਗਾ ਡਰਾਈਵਰ ਹੈ ਉਹਨੂੰ ਪੈਡੈਸਟ੍ਰੀਅਨਸ, ਦੇਖੋ ਰਾਈਟ ਆਫ ਵੇ ਹਮੇਸ਼ਾ ਪੈਡੈਸਟ੍ਰੀਅਨਸ ਦਾ ਹੈ, ਉਸ ਤੋਂ ਬਾਅਦ ਸਾਈਕਲਿਸਟ ਦਾ ਹੈ। ਤੇ ਜਦੋਂ ਮੈਂ ਹੈਨਰੀ ਫੋਰਡ ਦੀ ਸਟੇਟਮੈਂਟ ਪੜ੍ਹ ਰਿਹਾ ਸੀਗਾ ਜਿਨ੍ਹਾਂ ਨੇ ਫਾਸਟੈਸਟ ਕਾਰ ਇਨਵੈਂਟ ਕੀਤੀ ਸੀ, ਕਹਿੰਦੇ ਜੇ ਮੈਂ ਦੂਸਰਾ ਜਨਮ ਲਵਾਂ ਤੇ ਮੈਂ ਮੋਟਰਾਈਜ਼ ਕਾਰ ਦੀ ਬਜਾਏ ਮੈਂ ਇੱਕ ਫਾਸਟ ਘੋੜਾ ਬਣਾਉਣਾ ਪਸੰਦ ਕਰਾਂਗਾ। ਆਈ ਲਾਈਕ ਟੂ ਡਿਵੈਲਪ ਅ ਫਾਸਟਰ ਹਾਰਸ ਦੈਨ ਅ ਫਾਸਟਰ ਕਾਰ। ਮਤਲਬ ਕਿ ਜਿੰਨੀਆਂ ਮੋਟਰਾਈਜ਼ਡ ਵਹੀਕਲਸ ਨੇ ਸਾਨੂੰ ਆ ਸਮੱਸਿਆ ਪੈਦਾ ਕੀਤੀਆਂ, ਜਿੱਦਾਂ ਅਸੀਂ ਗੱਲ ਕਰਦੇ ਹਾਂ ਜੇ ਸਾਡੀ ਲਾਈਫ ਨੂੰ ਫਾਸਟ ਕੀਤਾ ਹੈ ਤੇ ਸਾਡੀ ਲਾਈਫ ਦੇ ਨਾਲ ਰਿਸਕ ਵੀ ਜ਼ਿਆਦਾ ਸਾਨੂੰ ਕਰ ਅਟੈਚ ਕਰ ਦਿੱਤੇ ਨੇ। ਹੁਣ ਘਰ ਜਾਣ ਦਾ ਸਾਰੇ ਹਿੰਦੁਸਤਾਨ ਚ ਵਰਲਡ ਓਵਰ ਵੀ ਜਿੱਥੇ 15 ਲੱਖ ਡੈਥਸ ਹੁੰਦੀਆਂ ਹਰ ਵਰੇ 15 ਲੱਖ ਡੈਥ ਹੁੰਦੀਆਂ, 5 ਜੰਬੋ ਜੈਟ ਤਕਰੀਬਨ 4000 ਬੰਦਾ ਹਰ ਰੋਜ਼ ਸੜਕਾਂ ਦੇ ਉੱਪਰ ਦਮ ਤੋੜਦਾ ਵਰਲਡ ਚ। ਤੇ ਇਸਦਾ ਹੀ ਨਤੀਜਾ, ਮੈਂ ਨਾ ਇੱਕ ਔਨ ਦਾ ਲਾਈਟਰ ਸਾਈਡ ਅਗੇਨ ਇੱਕ ਕਮਿਊਨਿਸਟ ਫੰਕਸ਼ਨ ਚ ਗਿਆ ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਤੇ ਮੈਂ ਰੋਡ ਸੇਫਟੀ ਉੱਪਰ ਹੀ ਬੋਲ ਰਿਹਾ ਸੀਗਾ। ਜਦੋਂ ਮੈਂ ਹੈਲਮੇਟ ਪਾਉਣ ਦੀ ਗੱਲ ਕੀਤੀ, ਸੀਟ ਬੈਲਟ ਪਾਉਣ ਦੀ ਗੱਲ ਕੀਤੀ, ਕਿੰਨੀਆਂ ਜ਼ਿੰਦਗੀਆਂ ਬਚ ਜਾਂਦੀਆਂ, ਉਹਨਾਂ ਨੂੰ ਜਲਦੀ ਹਸਪੀਟਲ ਲੈ ਜਾਓ, ਹੈਲਪ ਕਰੋ ਐਕਸੀਡੈਂਟ ਵਿਕਟਮਸ ਦੀ, ਕਿਉਂਕਿ ਸਾਡੇ ਆਪਣੇ ਨੇ, ਸਾਡੇ ਆਪਣੇ ਹੀ ਨੇ ਨਾ ਜੀ ਸਾਰੇ ਐਕਸੀਡੈਂਟ ਵਿਕਟਮਸ ਵੀ। ਤੇ ਉਹ ਕਹਿੰਦੇ ਜੀ ਤੁਸੀਂ ਆ ਕਾਰ ਬਣਾਈ ਕਾਹਨੂੰ, ਸਕੂਟਰ ਕਾਹਨੂੰ ਬਣਾਇਆ, ਟਰੱਕ ਕਾਹਨੂੰ ਬਣਾਏ। ਉਹਨਾਂ ਦੀ ਗੱਲਾਂ ਚ ਝੂਠ ਨਹੀਂ ਸੀ, ਸੱਚਾਈ ਵੀ ਸੀਗੀ। ਜੇ ਸਾਨੂੰ ਮੋਟਰਾਈਜ਼ਡ ਵਹੀਕਲ ਨੇ ਸਾਡੀ ਜ਼ਿੰਦਗੀ ਦੀ ਮੂਵਮੈਂਟ ਫਾਸਟ ਕੀਤੀ ਹੈ ਤੇ ਉਹਦੇ ਨਾਲ ਅਟੈਚ ਸਾਨੂੰ ਰਿਸਕ ਵੀ ਦਿੱਤੇ, ਰਿਸਕ ਵੀ ਦਿੱਤੇ। ਤੇ ਉਹ ਰਿਸਕ ਨੂੰ ਕਵਰ ਕਰਨ ਵਾਸਤੇ ਗੌਰਵ ਜੀ ਤੁਹਾਡੇ ਚੈਨਲ ਨੇ ਜਿਹੜਾ ਕੀਤਾ ਸਨਮਾਨ ਸਹਾਇਤਾ, ਵੀ ਤੁਸੀਂ ਸ਼ਾਇਦ ਕਿਹਾ ਸੀਗਾ ਕਿ ਬਿਲਕੁਲ ਸਨਮਾਨ ਸਹਾਇਤਾ, ਇੱਕ ਦੂਸਰੇ ਨੂੰ ਸਨਮਾਨ ਦਈਏ ਸੜਕਾਂ ਦੇ ਉੱਪਰ, ਇੱਕ ਦੂਸਰੇ ਦੀ ਸਹਾਇਤਾ ਕਰੀਏ, ਇੱਕ ਦੂਸਰੇ ਨਾਲ ਸੰਵਾਦ ਕਰੀਏ ਤੇ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਸੁਰੱਖਿਅਤ ਬਣਾਈਏ, ਲਹੂ ਲੁਹਾਨ ਨਾ ਬਣਾਈਏ। ਹਰ ਵੇਰੇ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਸਾਨੂੰ ਅੱਜ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਕੋਈ ਸੜਕ ਹਾਦਸੇ ਦੀ ਖਬਰ ਨਾ ਮਿਲੇ। ਸਾਨੂੰ ਆਹ ਲੱਗੇ ਕਿ ਸਾਡਾ ਪੰਜਾਬ ਸੁਰੱਖਿਅਤ ਹੈ, ਸਾਡਾ ਹਿੰਦੁਸਤਾਨ ਸੁਰੱਖਿਅਤ ਹੈ, ਸਾਡਾ ਚੰਡੀਗੜ੍ਹ ਸੁਰੱਖਿਅਤ ਹੈ, ਸਾਡਾ ਲੁਧਿਆਣਾ। ਬਿਲਕੁਲ ਲਾਜ਼ਮੀ ਤੌਰ ਤੇ, ਕਿਉਂਕਿ ਬਹੁਤ ਸਾਰੇ ਲੋਕ ਵਿਕਟਿਮ ਜਿਹੜੇ ਹੈਗੇ ਨੇ, ਨਾ ਸਿਰਫ ਉਹਨਾਂ ਨੇ ਖੁਦ ਦੇ ਉੱਤੇ ਚੱਲਿਆ ਬਲਕਿ ਉਹਨਾਂ ਦੀਆਂ ਮੈਂ ਫੈਮਿਲੀਜ਼ ਦਾ ਜ਼ਿਕਰ ਕਰ ਰਿਹਾ, ਉਹਨਾਂ ਦੀਆਂ ਫੈਮਿਲੀਜ਼ ਵੀ ਹੋਣਗੀਆਂ ਜਿਹੜੇ ਰੋਡ ਐਕਸੀਡੈਂਟਸ ਦੇ ਵਿਕਟਿਮਸ ਨੇ, ਉਹਨਾਂ ਦੇ ਆਪਣੇ ਚਲੇ ਗਏ। ਤਾਂ ਸਾਡੇ ਕੋਲ ਸਮਾਂ ਬਹੁਤ ਘੱਟ ਹੈ, ਮੈਂ ਇੱਕ ਬਹੁਤ ਛੋਟੀ ਜਿਹੀ ਡਾਕਟਰ ਸਾਹਿਬ ਤੁਹਾਡੇ ਤੋਂ ਚੀਜ਼ ਜਾਣਨੀ ਚਾਹੂੰਗਾ, ਇੱਕ ਲਾਸਟ ਮੈਂ ਕੁਐਸਚਨ ਲਊਂਗਾ। ਐਕਸੀਡੈਂਟ ਹੋਣੇ ਕੇ ਬਾਅਦ ਅਗਰ ਮੇਰੇ ਕੋਲ ਸਾਹਮਣੇ ਦਿਖ ਰਿਹਾ ਹੈ ਕਿਸੀ ਕੇ ਹੈਡ ਮੇ ਇੰਜਰੀ ਹੈ ਜਾਂ ਕੋਈ ਐਕਸੀਡੈਂਟ ਹੈ, ਫੌਰਨ ਕਿਆ ਕਰਨਾ ਚਾਹੀਏ? ਮਤਲਬ ਜੋ ਸਟਾਰਟਿੰਗ ਦੇ 2-4-5 ਮਿੰਟ ਹੈ, ਮੈਂ 5 ਮਿੰਟ ਬਾਅਦ ਪਹੁੰਚਾ ਹੂੰ ਜਾਂ ਕੋਈ 10 ਮਿੰਟ ਬਾਅਦ ਪਹੁੰਚਾ ਹੈ, ਜ਼ਬਰਦਸਤ ਫੌਗ ਹੈ, ਠੰਡ ਹੈ, ਕਿਆ ਕਰਨਾ ਚਾਹੀਏ ਕਿ ਐਟਲੀਸਟ ਉਸਕੋ ਲਗੇ ਕਿ ਹਾਂ ਕੋਈ ਮਿਲ ਗਿਆ ਔਰ ਕਾਇੰਡ ਆਫ ਫਸਟ ਏਡ? ਦੇਖੀਏ, ਇਸਮੇ ਬਹੁਤ ਇੰਪੋਰਟੈਂਟ ਹੈ, ਜੈਸੇ ਹੀ ਹਮ ਕਿਸੀ ਕੋ ਦੇਖਤੇ ਹੈ, ਕੋਈ ਇੰਜਰਡ ਇਨਸਾਨ ਰੋਡ ਪੇ ਦਿਖਤਾ ਹੈ ਹਮਾਰੇ ਕੋ, ਤੋ ਤੀਨ ਚੀਜ਼ੇ ਬਹੁਤ ਇੰਪੋਰਟੈਂਟ ਹੈ ਦੇਖਣਾ। ਉਸਕਾ ਕਿਆ ਵੋ ਬਰੀਥ ਕਰ ਰਹਾ ਹੈ, ਏਅਰਵੇ, ਉਸਕਾ ਏਅਰਵੇ ਕੈਸਾ ਹੈ, ਕਭੀ ਕਭੀ ਇੰਜਰੀ ਹੋਤੀ ਹੈ, ਮੂੰਹ ਮੇ ਬਲੱਡ ਹੋਤਾ ਹੈ। ਦੂਸਰਾ ਹੋਤਾ ਹੈ ਕਿ ਅਗਰ ਏਅਰਵੇ ਠੀਕ ਹੈ ਤੋ ਕਿਆ ਉਸਕਾ ਚੈਸਟ ਹਿਲ ਰਹਾ ਹੈ ਜਾਂ ਨਹੀਂ ਹਿਲ ਰਹਾ ਹੈ, ਉਸੇ ਕਹਤੇ ਹੈ ਬਰੀਥਿੰਗ। ਔਰ ਤੀਸਰਾ ਹੋਤਾ ਹੈ ਸਰਕੂਲੇਸ਼ਨ, ਵੋ ਹੋਤਾ ਹੈ ਉਸਕਾ
अगर आप उसकी पल्स चेक करो। आइडियली स्पीकिंग अगर हमारी कंट्री में एजुकेशन होती ऑन थिंग्स लाइक बेसिक लाइफ केयर मैनेजमेंट एंड CPR तो दिस शुड स्टार्ट ऑन द स्पॉट। इन मोर डेवलप्ड कंट्रीज पीपल आर टॉट कि अगर रोड साइड ऐसा प्रॉब्लम है तो ABC एयरवे ब्रीदिंग सर्कुलेशन देखना है। देखिए इमीडिएट फर्स्ट एड हैज टू स्टार्ट देयर। बहुत बार ऐसा होता है कि पेशेंट की पल्स नहीं होती या वो अरेस्टेड होता है या उसकी कहीं से ब्लीडिंग होती है। बहुत जगहों में पीपल स्टार्ट CPR ऑन देयर ओन। ब्लीडिंग हो रही है तो एक होता टॉर्ने के बांध दिया और वहां से ब्लीडिंग रोक दी कि जब तक एम्बुलेंस आए उसको ले जाए उसको एक बेसिक स्टेबलाइजेशन हो जाए। ठीक है कि अगर इंजरी है हम उस ब्लड को रोकने की कोशिश करें तो वो ठीक है। हाँ। बहुत इवन इन फॉरेन कंट्रीज चिल्ड्रन आर टॉट कि अगर आपको कोई चोट लगा हुआ इंसान मिले तो उसकी गर्दन पकड़ो सीधी रखो कि गर्दन ना हिले। इन आर कंट्री हमारा उल्टा होता है कि बहुत बार हेड इंजरीज और स्पाइन इंजरीज होती है। देखिए जब कोई रोड पे गिरा होता है आपको पता नहीं कि क्या चोट लगी है। बट दो चीजें बचानी बहुत जरूरत है। मोस्ट इंपॉर्टेंट है कि उसकी स्पाइन स्टेबलाइज्ड रहे। पुराने जमाने में आप देखते थे कि लोग डंडा बांध देते थे पीछे, वो करेक्ट था कि स्पाइन स्ट्रेट रहेगी हिलेगी नहीं। बट आज के डेट में एम्बुलेंसेज में भी पेशेंट आते हैं बिना कॉलर के बिना स्टेबलाइजेशन ऑफ स्पाइन के। वो ज्यादा डैमेज चोट से नहीं हुआ, उसको हिलाने में उठाने में एम्बुलेंस में रखने में धक्का लगने में हॉस्पिटल में ज्यादा डैमेज हो गया। तो ये सारे जो बेसिक प्रिकॉशंस हैं ऑफ सेफ्टी ऑफ CPR कैसे उसको ट्रीट करना ऑन द स्पॉट, इसके लिए बहुत एजुकेशन एट बेसिक लेवल आनी चाहिए। स्कूलों में ही बताना शुरू कर रहे हैं कि CPR कैसे करना है, कि व्हाट इज बेसिक केयर दैट हैज टू बी गिवन। बट आई थिंक ये अभी बहुत स्कूलों में फॉलो नहीं हो रहा है। यस चिल्ड्रन इन द ट्राई सिटी रीजन विल नो कि कैसे करना चाहिए, बट अनफॉर्चुनेटली बाहर किसी को पता नहीं होता। सो ऑन दी स्पॉट अगर आपके कुछ बेसिक चीजें हैं आप देख सकते हैं और कंट्रोल कर सकते हैं बहुत अच्छा है। अगर आप कहीं दूर रहते हैं तो टेक हिम और हर टू द क्लोजेस्ट हॉस्पिटल कि उसकी अगर उसको अगर एयरवे खराब है तो ट्यूब डल जाए, अगर कुछ उसको हार्ट की इश्यू है CPR देना है वो हो जाए जी। जो उसकी फाइनल केयर होनी है दैट कैन वेट, बट अगर ये बेसिक केयर नहीं होगी तो दैट पेशेंट विल नॉट रीच अलाइव टू दी बिगर हॉस्पिटल। दैट इज इंपॉर्टेंट। चलिए सर शुक्रिया बहुत बहुत हमारे साथ जुड़ने के लिए। सोई साहब तुहाडा भी सर तुहाडा बहुत बहुत धन्यवाद साडे नाल जुड़न दे लई। कोशिश यही है कि बहुत सारियां गल्लां जो मैं पहलां जिक्र कीता सी कि जदों आपां सोशल मीडिया दे जमाने विच आए विजे तां बहुत सारियां चीजां हुंदियां कि वायरल हुंदियां ने, बड़ियां पुठियां चीजां वी मैं कहां वायरल हो जांदियां। तां इह चीजां जेकर वायरल लोकां तक पहुंचेगी खास तौर ते उहनां तक जिहड़े रोड दे उत्ते कुछ ड्राइव कर रहे हो, चाहे टू व्हीलर है फोर व्हीलर है या पैदल जा रहे हैं, तो बहुत हैल्पफुल रह सकदा है। ਤਾਂ ਇਸ ਚਰਚਾ ਦੇ ਵਿੱਚ ਫਿਲਹਾਲ ਦੇ ਲਈ ਨਹੀਂ, ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ। ਅਸੀਂ ਵਾਪਸ ਰੁਕ ਕਰਦੇ ਹਾਂ ਸਰਬਜੋਤ ਤੇ ਟ੍ਰੈਫਿਕ ਰੂਲਸ ਤੇ ਸਹੀ ਡਰਾਈਵਿੰਗ ਬਿਹੇਵੀਅਰ ਦੇ ਨਾਲ ਰੋਡ ਸੇਫਟੀ ਨਾਲ ਜੁੜੀ ਜਾਣਕਾਰੀ ਸਾਂਝਾ ਕਰਨ ਲਈ ਤੁਹਾਡਾ ਕਮਲਜੀਤ ਸੋਈ ਜੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਸੀਂ ਸਾਡੇ ਨਾਲ ਜੁੜੇ। ਡਾਕਟਰ ਅਮਨ ਬਾਤਿਸ਼ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ। ਹਰਮਨ ਸਿੱਧੂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ।